हेलो नमस्ते आदाब सत श्री अकाल दोस्तों, तुसी देख रहे हो टीवी 16 टोरंटो चैनल ते मैं तुहाडा अपना दोस्त ते होस्ट जसविंदर सिंह काका ते लेके हाजिर हां प्रोग्राम सफर। सफर दा मतलब सब नूं पता, जर्नी मतलब कि आपां अलग-अलग सेलिब्रिटीआं दी जीवनी ते गल्लबात करदे आं कि अपने मुकाम तक पहुंचण लई, अपने मुकाम दे सफर तक पहुंचण लई उहनां किन्नियां औकड़ां, किन्नियां मुश्किलां और किन्नियां ट्रैजडीआं दा सामना कीता। कहिंदे ना वी चिराग दी रोशनी तां सब नूं दिखदी आ, पर उस रोशनी तक पहुंचण लई किन्ने हनेरे वेखे आ उह कोई नहीं वेखदा। मतलब कि आपां अलग-अलग सेलिब्रिटीआं दी जीवनी ते गल्लबात करदे आं ते अज्ज जिहड़ी सैलीब्रिटी की जीवनी की आप गलबात करनी है उन्होंने पंजाबी गायकी का बाबा बोड़ कहा जाता है। हुण जिथों बाबा बोड़ शब्द आ गया पंजाबी गायकी का, तो उत्थे तुसीं आपे अंदाजा ला लो कि जिहड़ी हस्ती है वह किड्डी वड्डी हस्ती होगी। सो मैं जे उन्हां दी प्रोफाइल बारे गल करन लग गया तो मेरे हिसाब से पूरा प्रोग्राम ही जिहड़ा वह प्रोफाइल दसदे ही निकल जाएगा, क्योंकि भाई उन्हां दी जिहड़ी प्रोफाइल आ बहुत वड्डी आ। तो अज्ज आपां पहुंचे हाँ बड़े ही लैजेंड सिंगर हंस राज हंस जी को। हाँ जी भाई, सत श्री अकाल जी। सत श्री अकाल महाराज जी, थानू भी ते सारे देखण वालेयां नू, टीवी 16 टोरंटो देखण वालेयां नू, जिहड़े जिंदगी दा सुखद सफर खंडा रहे ने, वह भी जिहड़े संघर्षमय खंडा रहे, उन्हां नू सब नू सत श्री अकाल आदाब नमस्कार। क्या बात है, क्या बात है भाजी। सब तो पहला मैं अगे भी गल कही सी, मैं बड़ा प्राउडली फील कर रहा कि एड्डी वड्डी हस्ती दे अज मैनू नाल बह के गलबात करन दा मौका मिलिया। ते भाजी आप अज तुहाडी जिंदगी दे मतलब कि तुहानू अपने प्रोग्राम दा नाम पता लग ही गया। कहिंदे परमात्मा ने आपां नू ए मनुखा देही नां दी इक गड्डी देती ते स्वासा नां दा तेल पाता विच, ते अपनी जिंदगी दे सफर ते आपां नू रवाना कर दित्ता जिहड़े अपने कार्ज कार विहारे। ते इसे तरह ही अज आपां हंसराज हंसुना दी जिहड़ी जिंदगी है उहदे सफर दे ही आपां पूरी गल्लबात कर रहे हां। ते क्योंकि सफर बहुत लंबा आ, तुहाडी जिंदगी दा बहुत लंबा सफर आ। मैं अगे कीत सी कि गायकी दे इक बाबा बोर्ड हो तुसीं, तो भाजी जिमें कह लो आप सारिया गलों एक करी रख के, तो हम आप पहला गल कर रही भी बचपन तो भी बड़ा चंगा लगता होना। हाँ जी, बचपन क्योंकि बहुत ज़्यादा मरहले नहीं होंगे, फिक्र नहीं होंगे जी जी, करियर तो लैके किसी भी गल का फिक्र नहीं होंगे जी जी। कहते ना वो दिन चंगे होंगे सी जब नंग तड़गे होंगे। क्या बात है जी, साड़ी एक शरारत थी कई लखा ही पंगे होंगे, बचपन सारे पसंद इस करके आता कि उदों ये तकलीफा जिंदगी तो वाकफियत नहीं होंगी जी जी, जिमें जिमें वाकफियत होंगी है जिंदगी नाल जी जी, प्रैक्टिकली तुसी जिउंदे हो बिल्कुल, फिर अप्स डाउन एंड होर दुख ते सुख दे विच जिंदगी वंडी जाती है जी जी, जिमें रात ते दिन दे विच समय नूं वंडिया गया, इसी तरह ही जिंदगी का सफर है। लेकिन सफर का जदों जिक्र करते प्रोग्राम का मैं एक शेर याद आता कि यूं किस तरह कटेगा, क्या बात, यूं किस तरह कटेगा कड़ी धूप का सफर, सर पर ख्याल यार की चादर ही ले जाए। क्या बात है, क्या बात है जी। इन्हों कहते हैं तजर्बे हर पॉइंट से, जिमें कह लो भाजी होना को जिम्मे सफर की गल चली तो सफर के नाल ही सफर का एक शेर भी अपने लिए हाजिर हो गया। इन्होंने कहते जिंदगी के तजर्बे अच्छ भाजी, मैं भी इतों भाजी बहुत कुछ सीख के लैके जाना भाई। फिर जो अच्छ मौका मिले बचपन च जाने का, तो फिर दोबारा बचपन जाना पसंद करोगे? नहीं, बंदे प्रेजेंट में इंजॉय करना चाहिए, हम वो तो एक मासूमियत सी जी जी, हम जो समय है कोशिश ही करनी चाहिए है, कोशिश जरूर करनी चाहिए। हालांकि जिंदगी कोशिशों नाल सुखद नहीं होंगी, आरामदायक नहीं होंगी, पुरसकून शांत नहीं होंगी जी, फिर भी कोशिश करनी चाहिए है कि वह भी दिन चंगे सी, ये भी दिन चंगे बनाने लिए, चैनलाइज करने लिए, तरतीब देने लिए, और जे जीवन जाच नहीं आती तो फिर वड्डियां नाल बैठी दा, समझदारा नाल बैठी दा, ता कि थानू हर मरहले चो, हर प्रॉब्लम चो, हर मुश्किल चो मुश्किल कुशा बन के कढ़ ले। ओए होए होए, क्या बात है, क्या बात है भाजी। फिर सब तो पहला आपां तुसी अपना बैकग्राउंड अपने पिता जी बारे ते अपने बचपन बारे तुसी जरूर चलना पो। मेरा पिंड जलंधर, आपां बैठे हैं शहर विच हुण जी, इत्थों 7 किलोमीटर दूर पिंड है शफीपुर जी, एक सूफी दरवेश होए आ मियाँ मुहम्मद शफी। क्या बात है, उन्होंने ये पिंड बनाया सी, उन्हां दी मज़ार भी है उत्थे जी जी, और बहुत सारिया मज़ारां दरगाहां ने, गुरुद्वारा साहब साहब तो है ही जी जी, नाल 250-250 साल पुरानी मस्जिद भी है। क्या बात है, वो तो ये लगता है कि वह सूफी दरवेशां का भी पिंड किसी वेले रहा जी जी, तो पार्टीशन तो बाद लोग चले गए जी जी, लेकिन वो जिहड़ियां वाइव्स है उस तरह रहियां, तो उत्थे मेरा जन्म होया, उत्थे मेरा बचपन गुजरिया। मेरे पिता जी सरदार अर्जन सिंह जी जी जी, वह बदकिस्मती ना कुछ साल पहला स्वर्ग सुधार गए सन जी जी, तो मेरे माता जी जो हयात विच हन हुण बिल्कुल ठीक है, शुक्र है मालिक दा, मेरी धरती दा रब ओही है। क्या बात है, मेरे माता जी दा नाम अजीत कौर है जी जी, और पिता जी दा नाम सरदार अर्जन सिंह जी जी जी। तो भाजी गायकी की आप गल करिए,
ਗਾਇਕੀ ਦਾ ਫਿਰ ਬਚਪਨ ਤੋਂ ਹੀ ਇੰਟਰਸਟ ਬਣ ਗਿਆ ਸੀ ਗਾਇਕੀ ਦੇ ਵਿੱਚ? ਹਾਂਜੀ ਬਿਲਕੁਲ ਬਚਪਨ ਤੋਂ ਬਣ ਗਿਆ, ਹਾਲਾਂਕਿ ਮੈਂ ਕਈ ਵਾਰੀ ਹਰ ਇੰਟਰਵਿਊ 'ਚ ਇਹ ਕਹਿੰਦਾ ਕਿ ਸਾਡਾ ਖਾਨਦਾਨੀ ਕੋਈ ਹਿਸਟਰੀ ਨਹੀਂ ਹੈ ਮਿਊਜ਼ਿਕ ਨੂੰ ਲੈ ਕੇ, ਸੰਗੀਤ ਨੂੰ ਲੈ ਕੇ, ਪਰ ਫਿਰ ਵੀ ਮੈਂ ਬੇਸਾਖਤਾ ਬਿਨਾਂ ਪੁੱਛਿਆ ਦੱਸਿਆ ਜੀ। ਜਦੋਂ ਬਚਪਨ 'ਚ ਬੋਲਣਾ ਹੀ ਸਿੱਖਿਆ ਸਮਝ ਲਓ, ਮਾੜਾ ਮੋਟਾ ਗੁਣਗੁਣਾਉਂਦਾ ਹੀ ਸੀਗਾ। ਕਿਆ ਮੈਨੂੰ ਇੰਨਾ ਯਾਦ ਹੈ ਜਦੋਂ ਪਿੱਛੇ ਜਾਂਦੇ ਅਤੀਤ ਵਿੱਚ ਕਿ ਮੇਰੇ ਚਾਚਾ ਜੀ, ਉਹਨਾਂ ਨੂੰ ਸਾਰਾ ਪਿੰਡ ਗਿਆਨੀ ਜੀ ਕਹਿੰਦਾ ਸੀ, ਕੁੱਛੜ ਚੁੱਕ ਕੇ ਉਹਨਾਂ ਨੇ ਕੋਈ ਕੜਵਾਈ ਛੜਵਾਈ ਹੋਣੀ ਜਾਂ ਭੋਗ ਵਗੈਰਾ ਪਿੰਡਾਂ 'ਚ ਹੀ ਹੁੰਦੇ ਪਿੰਡ, ਅਤੇ ਉਹ ਮਾਈਕ ਦੇ ਅੱਗੇ ਕਰ ਦਿੰਦੇ ਸੀ ਜਦੋਂ ਜਿੱਦਾਂ ਦੇ ਉਹ ਮਾਈਕ ਹੁੰਦੇ ਸੀ, ਕੁੱਛੜ ਚੁੱਕ ਕੇ ਉਦੋਂ ਵੀ ਮੈਂ ਮਾੜਾ ਮੋਟਾ ਗਾਉਂਦਾ ਸੀ ਜੀ ਜੀ। ਸੋ ਇਸ ਤਰ੍ਹਾਂ ਇੱਕ ਮੇਰੀ ਭਾਗਾਂ 'ਚ ਕਹਿ ਲਓ, ਇਹਨੂੰ ਡੈਸਟਨੀ ਕਹਿ ਲਓ, ਪਰਾਲਬਤ ਕਹਿ ਲਓ ਜੀ ਜੀ, ਮੇਰੇ ਭਾਗਾਂ 'ਚ ਲਿਖਿਆ ਸੀ ਐਡੀ ਸੋਹਣੀ ਔਰ ਸੂਖਮ ਕਲਾ ਨਾਲ ਸੰਬੰਧ ਹੋਣਾ। ਸੰਗੀਤ ਜਿਹੜਾ ਨਾ ਉਹ ਰੱਬ ਦੀ ਬਹੁਤ ਵੱਡੀ ਇੱਕ ਇਨਾਇਤ ਹੈ, ਬਿਲਕੁਲ ਗੋਡ ਦਾ ਵੱਡਾ ਵੱਡਾ ਇਹ ਗਿਫਟ ਹੈ, ਔਰ ਇਹ ਭਾਗਾਂ ਵਾਲਿਆਂ ਨੂੰ ਮਿਲਦਾ ਔਰ ਜਿਹੜਾ ਸੁਣਦਾ ਸੰਗੀਤ ਉਹ ਵੀ ਭਾਗਾਂ ਵਾਲਾ ਜੀ ਜੀ। ਉਹ ਕਹਿੰਦੇ ਨਾ ਵੀ ਕੁਛ ਚੀਜ਼ਾਂ ਜਿਹੜੀਆਂ ਰੱਬ ਵੱਲੋਂ ਬਣੀਆਂ ਬਣਾਈਆਂ ਹੁੰਦੀਆਂ, ਕੁਛ ਆਵਾਜ਼ਾਂ ਜਿਵੇਂ ਉਹ ਤੁਹਾਡਾ ਸਫ਼ਰ ਸੀ ਜਿਹੜਾ ਰੱਬ ਵੱਲੋਂ ਬਣਿਆ ਬਣਾਇਆ ਹੀ ਇਸ ਲਾਈਨ ਦੇ ਵਿੱਚ ਜਾਣਾ ਸੀ, ਜਿੱਦਾਂ ਤੁਸੀਂ ਦੱਸਿਆ ਵੀ ਬੈਕਗਰਾਊਂਡ ਫੈਮਿਲੀ ਦਾ ਇਸ ਲਾਈਨ 'ਚ ਨਹੀਂ ਸੀ, ਇੱਕ ਹਟਕੇ ਸੀ। ਜਿਹੜੀ ਡੈਸਟਨੀ ਨਾ ਜੀ, ਪਰਾਲਬਤ ਇਹਨੂੰ ਕਹਿੰਦੇ ਆ ਜੀ, ਉਹ ਕਿਸੇ ਨੇ ਲਿਖਿਆ ਕਿ ਪਹਿਲਾਂ ਬਣਦੀ ਪਰਾਲਬਤ ਜੀ ਜੀ, ਪਾਛੇ ਬਣੇ ਸਰੀਰ। ਕਿਆ ਹਾਂਜੀ, ਤੁਲਸੀ ਬਾਤ ਅਚੰਭੇ ਦੀ ਅਜਬ ਹੈ ਪਰ ਦਿਲ ਨਾ ਬੰਨੇ ਤੀਰ। ਬੰਦੇ ਨੂੰ ਯਕੀਨ ਨਹੀਂ ਹੁੰਦਾ ਲੇਕਿਨ ਬੋਰਨ ਟੂ ਡੈਥ, ਇਸ ਸਰੀਰ ਨੇ ਕੀ ਕਰਨਾ, ਇਸ ਦਿਮਾਗ ਨੇ ਕਿਸ ਤਰ੍ਹਾਂ ਸੋਚਣਾ, ਇਸ ਮਸ਼ੀਨ ਨੇ ਕੀ ਗੁੱਲ ਖਿਲਾਉਣੇ ਆ। ਕਿਆ ਬਾਤ, ਇਹਦੀ ਪ੍ਰੋਗਰਾਮਿੰਗ ਪਹਿਲਾਂ ਹੀ ਹੋ ਜਾਂਦੀ ਹੈ। ਆਹ ਕਿਆ ਬਾਤ, ਬੋਰਨ ਟੂ ਡੈਥ ਬੰਦੇ ਦੇ ਵੱਸ ਵਿੱਚ ਕੁਛ ਨਹੀਂ ਗਾ। ਵੱਡੇ ਸਾਹਿਬ ਜਿਹਨਾਂ ਨੂੰ ਆਪਾਂ ਜਗਤ ਗੁਰੂ ਦੇ ਨਾਂ ਨਾਲ ਜਾਣਿਆ ਜਾਂਦਾ, ਸਾਡੇ ਸਾਰਿਆਂ ਦੇ ਮਾਲਕ ਗੁਰੂ ਨਾਨਕ ਸਾਹਿਬ ਨੇ ਇਹੀ ਕਿਹਾ ਕਿ ਕਰੇ ਕਰਾਵੇ ਆਪੇ ਆਪ, ਮਾਨਸ ਦੇ ਕੇ ਕੁਛ ਨਹੀਂ ਹਾਰ। ਕਿਆ ਬਾਤ, ਅਤੇ ਮੈਂ ਵੀ ਹੁਣ ਉਮਰ ਦੇ ਉਸ ਪੜਾਅ 'ਤੇ ਹਾਂ ਕਿ ਮੈਨੂੰ ਵੀ ਇਹ ਲੱਗਾ ਕਿ ਜੋ ਬੰਦੇ ਦੀਆਂ ਪਲੈਨਿੰਗਸ ਹੁੰਦੀਆਂ ਉਹਦੇ ਉਲਟ ਜੀ ਇਸ ਕਰਕੇ ਹੋ ਜਾਂਦੀਆਂ ਕਿ ਬੰਦਾ ਬਹੁਤ ਵੱਡਾ ਪਲੈਨਰ ਹੈ ਆਪਣੇ ਆਪ ਵਿੱਚ ਜੀ ਜੀ, ਉਹ ਖਵਾਹਿਸ਼ਾਂ ਦਾ ਇੱਕ ਡਿਜ਼ਾਇਰਸ ਦਾ ਜੀ ਜੀ, ਔਰ ਇੱਕ ਅਜੀਬੋ ਗਰੀਬ ਸੁਪਨਿਆਂ ਦਾ ਉਹ ਇੱਕ ਸਿਰ ਪੰਡ ਸਿਰ 'ਤੇ ਪੰਡ ਚੁੱਕੀ ਫਿਰਦਾ ਜੀ, ਉਹ ਸੁਪਨੇ ਨਹੀਂ ਪੂਰਾ ਹੁੰਦਾ ਫਿਰ ਉਲਟ ਲੱਗਦਾ। ਬਿਲਕੁਲ, ਜਦੋਂ ਨੇਚਰ ਦੇ ਨਾਲ ਜਿਹੜੇ ਤੁਰ ਪੈਂਦੇ ਉਹਨਾਂ ਨੂੰ ਫਿਰ ਕਹਿੰਦੇ ਅਹਲੇ ਰਜ਼ਾ ਜੀ ਜੀ, ਰਜ਼ਾ ਵਿੱਚ ਰਹਿਣ ਵਾਲੇ, ਹੁਕਮ 'ਚ ਰਹਿਣ ਵਾਲੇ ਜੀ ਜੀ, ਉਹ ਫਿਰ ਉਹਨਾਂ ਨੂੰ ਸਮਝ ਲੱਗ ਜਾਂਦੀ ਹੈ ਕਿ ਬਚਪਨ ਤੋਂ ਸੁਣਦੇ ਤਾਂ ਸੀ ਕਿ ਆਸਾਂ ਪਰਬਤ ਜੇਡੀਆਂ ਅਤੇ ਮੌਤ ਤਣਾਵਾਂ ਹੇਠ। ਸੋ ਉਹ ਫਿਰ ਬੰਦਾ ਕੁਦਰਤ ਦੇ ਨਾਲ ਜੋ ਕਹਿੰਦਾ, ਤੇਰੀ ਇਹ ਵੀ ਮਿਹਰਬਾਨੀ ਤੇਰੀ ਉਹ ਵੀ ਮਿਹਰਬਾਨੀ, ਜਦੋਂ ਹੁਕਮ ਵਿੱਚ ਰਜ਼ਾ ਵਿੱਚ ਆਪਾਂ ਆ ਜਾਂਦੇ ਹਾਂ ਫਿਰ ਐਕਚੁਅਲੀ ਜ਼ਿੰਦਗੀ ਸੁਖਦ ਹੋ ਜਾਂਦੀ। ਭਾਅ ਜੀ ਤੁਸੀਂ ਹੁਣੇ ਗੱਲ ਕੀਤੀ ਹੈ ਵੀ ਜਦੋਂ ਬੰਦਾ ਕਿਸੇ ਲਈ ਜਾਣਾ, ਕਿਉਂਕਿ ਮੈਂ ਚਲੋ ਮੈਂ ਕੋਈ ਪੋਲੀਟਿਕਸ ਗੱਲ ਕਰਦਾ ਨਹੀਂ ਹੁੰਦਾ, ਪਰ ਮੈਂ ਜਿੱਥੋਂ ਤੱਕ ਮੈਂ ਦੇਖਿਆ ਤੁਹਾਡਾ ਜਿਹੜਾ ਨਾ ਆਮ ਜਿਹੜੇ ਆਪਣੇ ਮਿਡਲ ਕਲਾਸ ਲੋਕ ਆ ਜਾਂ ਹੋਰ ਵੀ ਆਪਣੇ ਜਿੰਨੇ ਨੇ, ਜਿਵੇਂ ਆਪਾਂ ਇੱਕ ਸ਼ਬਦ ਯੂਜ਼ ਨਹੀਂ ਕਰਨਾ ਚਾਹੀਦਾ, ਜਿੰਨੇ ਆਪਣੇ ਨੀਵੀਂ ਜਾਤ ਵਾਲੇ ਕੋਈ ਲੋਕ ਜਿਨ੍ਹਾਂ ਨੂੰ ਲੋਕ ਇਗਨੋਰ ਕਰ ਲੈਂਦੇ ਨੇ, ਤੁਹਾਡਾ ਉਹਨਾਂ ਪ੍ਰਤੀ ਮੈਂ ਬੜਾ ਦਰਦ ਵੇਖਿਆ ਹੋਇਆ, ਇੱਕ ਦੋ ਮੈਂ ਵੀਡੀਓ ਵੇਖੀਆਂ ਹੋਈਆਂ ਜਿਹਦੇ 'ਚ ਉਹ ਦਰਦ ਨਾ ਜਿਹੜਾ ਉਹ ਝਲਕਦਾ, ਚਾਹੇ ਉਹ ਗੁੱਸੇ ਦੇ ਰੂਪ 'ਚ ਜਾਂ ਕਿਵੇਂ। ਵੈਸੇ ਮੈਂ ਕੋਈ ਪੋਲੀਟਿਕਸ ਗੱਲ ਕਰਦਾ ਨਹੀਂ ਹੁੰਦਾ, ਪਰ ਤੁਸੀਂ ਇਹ ਗੱਲ ਕੀਤੀ ਹੈ ਜਿਹੜਾ ਬੰਦਾ ਕਿਸੇ ਲਈ, ਕਿਉਂਕਿ ਜਿਹੜਾ ਕੋਈ ਚੰਗਾ ਕੰਮ ਕਰੇਗਾ ਉਹ ਤਾਂ ਆਪਾਂ ਉਹਦੀ ਗੱਲ ਕਰਨੀ ਹੀ ਕਰਨੀ, ਉਹ ਵੀ ਮੈਂ ਰੂਪ ਦੇਖਿਆ ਹੋਇਆ ਵੀ ਕਿਸੇ ਦੇ ਦਰਦ ਲਈ ਬੋਲਣਾ। ਆਪਣਾ ਕਹਿੰਦੇ ਨਾ ਆਪਣਾ ਮੂੰਹ ਤਾਂ ਸਾਰੇ ਧੋ ਲੈਂਦੇ ਆ, ਪਰ ਕਿਸੇ ਦਾ ਧੋਣਾ ਉਹ ਬਹੁਤ ਵੱਡੀ ਗੱਲ ਹੈ। ਉਹ ਆਪਣੇ ਵਡੇਰਿਆਂ ਨੂੰ ਹੀ ਆਪਾਂ ਕਾਪੀ ਕਰਦੇ ਹਾਂ, ਜਦੋਂ ਉਹ ਦਰਦ ਦੀ ਗੱਲ ਕਰਦੇ ਹੋ ਉਹ ਇੱਕ ਹਮਦਰਦੀ ਹੁੰਦੀ ਹੈ, ਉਹ ਕਿਸੇ ਵਾਸਤੇ ਤੁਸੀਂ ਫਾਈਟ ਵੀ ਜਦੋਂ ਕਰਦੇ ਆ ਉਦੋਂ ਜਾਇਜ਼ ਆ ਜੀ ਜੀ। ਉਹਦੇ ਲਈ ਇਹੀ ਹੈ ਕਿ ਕਹਿੰਦੇ ਤੰਦਰੁਸਤ ਦੀ ਸਾਰ, ਤੰਦਰੁਸਤ ਨੂੰ ਸਾਰ ਕੀ ਦੁੱਖੜੇ ਦੀ, ਦੁੱਖ ਪੁੱਛੀਏ ਕਿਸੇ ਬਿਮਾਰ ਕੋਲੋਂ। ਕਿਆ ਫਾਕਿਆਂ ਦੀ ਭੁੱਖ ਦੀ ਅਤੇ ਤਨਹਾਈ ਦੀ ਪਰਿਭਾਸ਼ਾ, ਗਰੀਬੀ ਬਿਮਾਰੀ ਅਤੇ ਨਿਰਾਦਰੀ ਦੀ ਪਰਿਭਾਸ਼ਾ ਉਹੀ ਜਾਣ ਸਕਦਾ ਨਾ ਜਿਹਨੇ ਖੁਦ ਹੰਢਾਈ ਹੋਵੇ, ਕਿਉਂਕਿ ਮੈਂ ਉਹ ਹੰਢਾਇਆ ਸਾਰਾ ਕੁਛ। ਇਸ ਕਰਕੇ ਜਦੋਂ ਕੋਈ ਮੇਰੇ ਕੋਲ ਆਉਂਦਾ ਕਿ ਜੀ ਸਾਡਾ ਕੋਈ ਵੀ ਨਹੀਂ ਗੱਲ ਕਰਦਾ, ਮੈਂ ਉਹ ਬਹੁਤ ਖੁੱਲ੍ਹ ਕੇ ਕਿਸੇ ਵੀ ਪਲੇਟਫਾਰਮ 'ਤੇ ਮੈਨੂੰ ਮੌਕਾ ਮਿਲੇ ਮੈਂ ਉਹ ਗੱਲ ਕਰਦਾ ਹਾਂ। ਮੈਨੂੰ ਲੱਗਦਾ ਹੈ ਕਿ ਉਹ ਜਾਇਜ਼ ਹੈ, ਕਿਉਂਕਿ ਸਾਡੇ ਮਾਲਕਾਂ ਨੇ ਵੀ ਹਮੇਸ਼ਾ ਸੋਸ਼ਲ ਇਨਜਸਟਿਸ ਦੇ ਖਿਲਾਫ ਆਵਾਜ਼ ਉਠਾਈ ਸੀ। ਅਸੀਂ ਉਹ ਤਾਂ ਨਹੀਂ ਬਣ ਸਕਦੇ, ਲੇਕਿਨ ਅਸੀਂ ਥੋੜ੍ਹਾ ਜਿਹਾ ਤਾਂ ਉਹਨਾਂ ਦੇ ਫੋਲੋਅਰ ਲੱਗੇ। ਕਿਆ ਬਾਤ, ਭਾਜੀ ਜ਼ੁਲਮ ਨੂੰ ਸਹਿਣਾ ਵੀ ਇੱਕ ਕਿਸਮ ਦਾ ਜ਼ੁਲਮ ਹੀ ਹੈ, ਆਪਣੇ ਆਪ 'ਤੇ ਵੀ, ਮਾਸ਼ਰੇ 'ਤੇ ਵੀ, ਲੋਕਾਂ 'ਤੇ ਵੀ। ਜਿੱਦਾਂ ਗੁਰੂ ਸਾਹਿਬ ਕਹਿ ਗਏ ਕਿ ਜੇ ਜ਼ੁਲਮ ਕਰਨਾ ਪਾਪ ਤਾਂ ਜ਼ੁਲਮ ਸਹਿਣਾ ਵੀ ਪਾਪ। ਪਾਪ ਸ਼ਬਦ ਬਹੁਤ ਅੱਛਾ। ਭਾਜੀ ਇੱਕ ਮਤਲਬ ਕਿ ਆਪਣਾ ਪ੍ਰੋਗਰਾਮ ਦਾ ਸਿਲਸਿਲਾ ਬੜਾ ਵਧੀਆ ਚੱਲ ਰਿਹਾ, ਮੇਰਾ ਰੋਕਣ ਜੀ ਨਹੀਂ ਕਰਦਾ ਸੀ, ਪਰ ਨਿੱਕੀ ਜਿਹੀ ਬ੍ਰੇਕ ਹੋ ਗਈ, ਆਪਾਂ ਜੇ ਤੁਹਾਡੀ ਆਗਿਆ ਹੋਵੇ ਤਾਂ ਇੱਕ ਬ੍ਰੇਕ ਲੈ ਲਈਏ। ਹਾਂਜੀ ਹਾਂਜੀ।
सो दोस्तों तुम कितने नहीं जाना हंस भाई के नाल ए प्रोग्राम का सिलसिला इसी तरह जारी रहेगा, सफर का सिलसिला इसी तरह जारी रहेगा, पर एक निकी सी ब्रेक तक ब्रेक तो बाद एक फिर स्वागत है जी प्रोग्राम सफर के सफर के साथी अज अपने नाल हंसराज हंस भाजी और जिंदगी दे एक जिवें कह लो बड़ी एक एक लफ्ज़ भाजी का जिहड़ा ना वो इत्थे इत्थे कर रहा क्योंकि जिंदगी दे जिहड़े तजर्बे ना भाजी जिवें भाजी ने पहला गल की भी जो हंडाया हो उस बंदे नूं वो चीज़ प्रजेंट कर लग्या और किसी के प्रति उस चीज़ का दर्द वेख के वो चीज़ा सामने आ जांदियां क्योंकि वह अपने ते हंडाइया होईयां। तो भाजी आप गायकी की आप गल कर लईए भी तुसीं उदों भी गाउण लग पए ते उस तो बाद फिर जिवें एक कहावत है कि मतलब कि जिवें शाह बिना पत्त नहीं तो गुरु बिना गत नहीं। तो फिर उदों कदों ये दिमाग दे विच आ गया भी हुण आपां नूं हंसराज नूं मतलब कि प्रोफेशनली भी इस चीज़ को अपनाना चाहिए तो फिर किहड़े अपने उस्ताद जी तो आपां ये गुण की सिक्ख्या लई। हाँ जी, गुरु बिना तो ज्ञान हासिल ही नहीं होंदा। बाबे वारिस शाह ने हीर विच फरमाया जी जी कि बाज मुर्शदा राह नहीं हाथ आउंदे। जी जी, बाज मुर्शदा राह नहीं हाथ आउंदे ते दुद्धां बाज नहीं रिजदी खीर नहीं। जी जी, इस करके किसी भी हुनर नूं सिखण लई दुनिया दे विच कोई भी हुनर है हुनर आ ईवन आपां स्टडी करदे आ उहदे च उस्ताद दी लोड़ है, ड्राइविंग च भी लोड़ है उस्ताद दी, हर काम च। बिल्कुल, गाने विच ते सब तो ज़्यादा जरूरत है गाना और परमार्थ अध्यात्मकवाद, इहदे विच गुरु तो बिना रस्ता ही नहीं मिलता। जी जी, और जिहड़े जानकार है उन्होंने पता लग जाता कि बेगुरा है। बिल्कुल, सो बेगुरे दे तो मत्थे भी नहीं लगना चाहिए, ये हुक्म है, मैनू नहीं पता। जी जी, सब तो ज़्यादा मैं अपने आप नूं नंबर नहीं सब तो घट ही दिते ने हमेशा, पर मैं खुश नसीब हाँ कि मैनू मेरे पूरे गुरु जिन्हों का ना ही पूरन है शाह कोटी साहब, क्या बात है, वह मैनू मिल गए और एक दरगाह से मेरी परवरिश हुई जी नकोदर शहर में। जी जी, जिन्हों बाबा महाराज शाह का डेरा कहते हैं। जी जी, तो बाबा लाडी शाह सरकार उन्होंने कदमों च और मेरे उस्ताद जी के कदमों च, क्योंकि मेरे उस्ताद जी के वह दोस्त भी सन तो गुरु भी सन, क्या सूफी, क्या सेंट। जी जी, तो इस करके उन्होंने उत्थे मैनू छड्ड दिता ते मैं उन्होंने कदमों च रहा। उत्थों ही सूफीज़म एक ऐसी चीज़ है जिहड़ी सिखी नहीं जा सकती, पढ़ी नहीं जा सकती, जीवी जा सकती है। जी जी, तो मैं खुश नसीब हाँ कि मैनू उस सूफीज़म जीन का मौका मिलया। जी जी, तो मेरे सतगुरां ने यह मैनू कृपा की, मैनू उस्ताद भी कामिल मिले और रूहानी जिहड़े सीगे रहनुमा वह भी कामिल मिले। जी, और मेरी दोनों तरह की तरबीयत तालीम होंदी गई। क्या बात है, क्या बात है भाजी। एक दौर इदा का भी आया से जो पंजाब ने एक बड़ा माड़ा दौर भी देखा, उस टाइम भी थोड़े एक जिमें कह लो जो दर्द लोगों का फिर उस टाइम जिम्मे एक जागया जो थोड़ी एल्बम आई सी पत्ता पत्ता सिंगा का वैरी, वो भी एक बड़ा जिम्मे एक एक सच्चाई से जी लोगों के सामने तुम प्रजेंट की, वो किदा फिर वो माइंड आया भी इस चीज़ में भी आप, क्योंकि वो एक बड़े धार्मिक बड़े बड़े समागमों पर भी यह जरा पत्ता पत्ता सिंगा का वैरी धार्मिक सौंग काफ़ी उत्थे भी समागमों के उपर अज भी वीडियो बहुत पई हुई है। इस तरह जी कि जिथे भी तुसी पैदा होंगे जी जी, थानू सब तो पहला अपनी हिस्टरी पढ़नी चाहिए। जी जी, फिर पूरी दुनिया की हिस्टरी भी पढ़ो होर चंगी गल है। जी जी, मैं जो अपनी हिस्टरी के निकलिया तो मैं पता लगा कि मेरा हीरो गुरु गोबिंद सिंह महाराज जी है। क्या, तो उन्होंने मनण वाले जोड़े गैरतमंद लोग है जे सोशल इनजस्टिस फाइट करते हैं, मैं तलवार नहीं चक सकता, मैं गोली नहीं चला सकता, मैं तो सिंक ते जो हाथ उतोना मैं देखता हूं कीड़ी निकी जी इदा भजदी आ, क्या मेरा कातल आ गया, इन्हें टैप खोलनी और मैं मर जाना। जी, वो जो तो जान बचाती है तो मैं सोचता इन्हों कढ़ के ना किसी तरीके फिर ही मैं हाथ वॉश करा। जी, इतना मेरा नाजुक हिरदा ये बावजूद उस दौर विच मैं होर कोई कंट्रीब्यूट कुछ की कंट्रीब्यूशन मेरी हो सकती सी, मैं ये सोचा कि मैं जो सारे ही भज गया लिखारी भी गवैये भी पंजाब चो, मैं पंजाब विच ही रहांगा सच बोलांगा भावें जीवां ते भावें मरां। जी जी, वो मैनू किसी ने मजबूर नहीं सी कीता, मैं अपने रहबरां दा साहिब श्री गुरु गोबिंद सिंह महाराज जी के जीवन में पढ़दे होया मैं तुहानू दस्सिया मेरे हीरो ओह ने। जी जी,
ਉਹਨਾਂ ਨੂੰ ਫਿਰ ਮੰਨਣ ਵਾਲਿਆਂ ਨੇ ਜਦੋਂ ਇਹ ਮੂਵਮੈਂਟ ਚਲਾਈ ਫਿਰ ਮੈਨੂੰ ਇਹ ਲੱਗਾ ਕਿ ਜਿੱਥੇ ਵੀ ਨਜਾਇਜ਼ ਕੁਛ ਹੋਇਆ ਜੀ ਜੀ ਉਹਦੇ ਨਾਲ ਫਿਰ ਰਿਲੇਟ ਕਰਕੇ ਮੈਂ ਗਾਇਆ ਸੀ ਪੱਤਾ ਪੱਤਾ ਸਿੰਘਾਂ ਦਾ ਵੈਰੀ ਜੀ ਅਤੇ ਇਸ ਜਿਸਮ ਨੂੰ ਉਦੋਂ ਬੜੀਆਂ ਤਕਲੀਫਾਂ ਝੱਲਣੀਆਂ ਪਈਆਂ ਜੀ ਜੀ ਕਿ ਕਈ ਤਰ੍ਹਾਂ ਦੇ ਦਿਸ਼ਾਂਦੇ ਦਿਸ਼ਾਉਂਦੇ ਵੀ ਮਿਲੇ ਜੀ ਪਟੇ ਪੁਟੇ ਵੀ ਖਿੱਚੇ ਜੀ ਲੇਕਿਨ ਮੈਂ ਡਟਿਆ ਰਿਹਾ ਔਰ ਮੈਂ ਪੰਜਾਬ ਨਹੀਂ ਛੱਡਿਆ ਔਰ ਇੱਕ ਚੀਜ਼ ਹੋਰ ਵੀ ਤੁਸੀਂ ਉਹਦੀ ਦੱਸਿਆ ਉੱਥੇ ਰੀਅਲ ਸਟੋਰੀ ਤੁਸੀਂ ਦੱਸੀ ਸੀ ਹਾਂਜੀ ਜਲੰਧਰ ਸ਼ਹਿਰ ਦੀ ਤੁਸੀਂ ਰੀਅਲ ਸਟੋਰੀ ਦੱਸੀ ਸੀ ਉਹਦੇ ਵਿੱਚ ਹਾਂਜੀ ਰੀਅਲ ਸਟੋਰੀ ਉਹ ਪਹਿਲਾਂ ਹਿਸਟਰੀ ਨਾਲ ਰਿਲੇਟ ਕੀਤਾ ਜੀ ਜੀ ਤਦੇ ਮੈਂ ਰਿਲੇਟ ਸ਼ਬਦ ਕੀਤਾ ਜੀ ਜੀ ਕਿ ਉਹ ਇੱਕ ਮੁਗਲਾਂ ਦੇ ਦੌਰ ਵਿੱਚ ਇੰਨਾ ਤਸ਼ੱਦਦ ਹੁੰਦਾ ਸੀ ਜੀ ਇੱਕ ਹੁਣ ਜਿਹੜਾ ਕਹਿਣ ਨੂੰ ਸਾਡਾ ਰਾਜ ਹੈ ਜੀ ਜੀ ਅਤੇ ਇਸ ਰਾਜ ਵਿੱਚ ਹੀ ਸਿੱਖ ਹੀ ਸਿੱਖ ਨੂੰ ਮਾਰੀ ਜਾਂਦਾ ਯਾਰ ਕਿ ਅਸੀਂ ਬਦ ਕਿਸਮ ਹਾਂਜੀ ਜਿਹੜਾ ਜਰਨੈਲ ਦਰਬਾਰ ਸਾਹਿਬ 'ਤੇ ਹਮਲਾ ਕਰਦਾ ਉਹ ਵੀ ਸਿੱਖ ਹੈ ਅੰਦਰ ਵੀ ਸਿੱਖ ਹੈ ਕਿੱਡੀ ਬਦਕਿਸਮਤੀ ਹੈ ਅਤੇ ਕੌਣ ਮਰਵਾ ਰਿਹਾ ਸੋਚਣ ਵਾਲੀ ਗੱਲ ਇਹ ਸੀ ਕਿ ਮਰਵਾ ਕੌਣ ਰਿਹਾ ਇਸ ਕੌਮ ਦੀ ਨਸਲਕੁਸ਼ੀ ਕੌਣ ਕਰਾ ਰਿਹਾ ਇਹਨੂੰ ਇਹਦੇ ਤੋਂ ਕੌਣ ਦੁਖੀ ਹੈ ਕਿ ਗੈਰਤਮੰਦਾਂ ਦੀ ਕੌਮ ਖਤਮ ਹੋ ਜਾਵੇ ਉਹਦੇ ਲਈ ਸਾਡੇ ਲੋਕ ਇੰਨੇ ਜਜ਼ਬਾਤੀ ਸਮਝਦੇ ਹੈ ਨਹੀਂ ਕਿਸੇ ਨੂੰ ਤਰੱਕੀਆਂ ਚਾਹੀਦੀਆਂ ਹੁੰਦੀਆਂ ਕਿਸੇ ਨੂੰ ਪੈਸੇ ਚਾਹੀਦੇ ਹੁੰਦੇ ਆ ਇਹ ਜਿਹੜੀ ਵੀਕਨੈਸ ਹੈ ਉਹ ਭਰਾ ਹੀ ਭਰਾਵਾਂ ਨੂੰ ਮਾਰੀ ਜਾਂਦੇ ਆ ਅਤੇ ਇਹ ਇਹਦੇ 'ਤੇ ਮੈਂ ਉਦੋਂ ਗਾਇਆ ਸੀ ਜੀ ਜੀ ਉਹਦੇ ਵਿੱਚ ਮੈਂ ਇਹ ਵੀ ਕਿਹਾ ਸੀ ਕਿ ਜਿਨ੍ਹਾਂ ਲਈ ਤੂੰ ਪਾਪ ਕਮਾਉਣਾ ਹੁਣ ਕਿੱਥੇ ਗਏ ਤੇਰੇ ਘਰ ਦੇ ਪੈਰ ਪਸਾਰ ਪਿਓ ਵਿੱਚ ਵਿਹੜੇ ਕੱਢੋ ਕੱਢੋ ਕਰਦੇ ਤੂੰ ਦੱਸ ਹੁਣ ਤੇਰੀ ਜੇ ਤੇਰਾ ਨਾਂ ਤਾਂ ਕੋਈ ਲੈ ਨਹੀਂ ਰਿਹਾ ਜੇ ਤੂੰ ਫਲਾਣਾ ਸਿੰਘ ਸੀ ਢਮਕਾਣਾ ਸਿੰਘ ਸੀ ਜਾਂ ਤੂੰ ਉਹਦੇ ਵਿੱਚ ਹੰਸਰਾਜ ਵੀ ਹੋ ਸਕਦਾ ਅਤੇ ਲੇਕਿਨ ਇਹ ਤਾਂ ਹੁਣ ਦੱਸ ਕਿ ਤੇਰੀ ਜ਼ਾਤ ਹੁਣ ਕਿੱਥੇ ਹੈ ਤੇਰੀ ਅਹੰਕਾਰ ਕਿੱਥੇ ਹੈ ਰੁਤਬਾ ਕਿੱਥੇ ਹੈ ਹਾਂ ਰੁਤਬਾ ਤੇਰਾ ਕਿੱਥੇ ਪੈਸਾ ਕਿੱਥੇ ਜ਼ਾਤਾਂ ਤਾਂ ਮੈਨ ਮੇਡ ਆ ਗੋਡ ਮੇਡ ਥੋੜ੍ਹੀ ਹੈ ਇਨਸਾਨ ਨੇ ਐਵੇਂ ਗਰੀਬ ਗੁਰਬਿਆਂ ਨੂੰ ਉੱਧਰ ਕੰਮ ਸ਼ਾਮ ਲਾ ਤਾ ਜਾਤਾਂ ਪਾਤੀਆਂ ਵੰਡ ਦਿੱਤਾ ਧਰਮਾਂ 'ਚ ਔਰ ਉਹਦਾ ਹੀ ਅਸੀਂ ਇਹ ਭੁਗਤ ਰਹੇ ਹਾਂ ਵਰਨਾ ਕਿਸੇ ਮਾਲਕ ਨੇ ਕੋਈ ਪਾਰਸ਼ਲਟੀ ਨਹੀਂ ਕੀਤੀ ਹਰ ਬੰਦੇ ਨੂੰ ਦੋ ਹੀ ਅੱਖਾਂ ਦਿੱਤੀਆਂ ਇੱਕ ਜ਼ੁਬਾਨ ਦਿੱਤੀ ਕੰਨ ਦਿੱਤੇ ਬਲੱਡ ਦਾ ਰੰਗ ਇੱਕੋ ਜਿਹਾ ਪੂਰੀ ਦੁਨੀਆ ਦੇ ਵਿੱਚ ਇੱਕ ਮੁਲਕ 'ਚ ਨਹੀਂ ਪੂਰੀ ਕਾਇਨਾਤ ਵਿੱਚ ਇੱਕੋ ਤਰ੍ਹਾਂ ਦਾ ਇਨਸਾਨ ਹੈ ਲੇਕਿਨ ਇਨਸਾਨ ਨੇ ਬਾਰਡਰ ਬਣਾ ਲਿਆ ਮੁਲਕ ਵੰਡ ਲਏ ਧਰਤੀਆਂ 'ਤੇ ਲਕੀਰਾਂ ਖਿੱਚਤੀਆਂ ਜ਼ਾਤਾਂ ਪਾਤਾਂ ਵਿੱਚ ਵੰਡੇ ਗਏ ਦਸ ਗੱਦੀਆਂ ਸਾਨੂੰ ਸਮਝਾਉਂਦੀਆਂ ਇੱਥੋਂ ਜਹਾਨ ਤੋਂ ਚਲੇ ਗਈਆਂ ਹਾਲਾਂਕਿ ਉਹ ਮੈਟਾਫਿਜ਼ੀਕਲੀ ਅਜੇ ਵੀ ਮੌਜੂਦ ਹੈ ਸਾਡੀਆਂ ਰੂਹਾਂ 'ਚ ਮੌਜੂਦ ਹੈ ਉਹਨਾਂ ਦਾ ਫਲਸਫਾ ਮੌਜੂਦ ਹੈ ਲੇਕਿਨ ਅਸੀਂ ਬੰਦੇ ਦੇ ਪੁੱਤ ਨਹੀਂ ਬਣੇ ਜ਼ਾਤ ਅਜੇ ਉਸੇ ਤਰ੍ਹਾਂ ਕਾਸਟਿਜ਼ਮ ਹੈ ਉਸੇ ਤਰ੍ਹਾਂ ਡਿਸਕ੍ਰੀਮੀਨੇਸ਼ਨ ਹੈ ਉਸੇ ਤਰ੍ਹਾਂ ਜਾਤਾਂ ਦੇ ਹੰਕਾਰ ਆ ਅਤੇ ਉਹ ਫਿਰ ਜਿਹੜਾ ਗਵੱਈਆ ਕਾਹਦਾ ਔਰ ਲਿਖਾਰੀ ਕਾਹਦਾ ਜਿਹੜਾ ਸੱਚ ਹੀ ਨਾ ਬੋਲੇ ਕਿਆ ਬਾਤ ਹੈ ਮੈਂ ਉਦੋਂ ਕੋਸ਼ਿਸ਼ ਕੀਤੀ ਸੀ ਤੁਹਾਡੀ ਮਿਹਰਬਾਨੀ ਹੈ ਜੇ ਤੁਸੀਂ ਯਾਦ ਰੱਖਿਆ ਹਾਲਾਂਕਿ ਕਾਫੀ ਸਾਲ ਹੋ ਗਏ ਕੋਈ ਵੀ ਮੈਂ ਥੋੜ੍ਹਾ ਜਿਹਾ ਲਿਟਰੇਚਰ ਨਾਲ ਮੈਂ ਵੀ ਥੋੜ੍ਹਾ ਲਿਟਰੇਚਰ ਨਾਲ ਜੁੜਿਆ ਹੈ ਬੰਦਾ ਮੇਰਾ ਬੜਾ ਮੇਰੀ ਬੜੀ ਇਹ ਚੀਜ਼ ਹੁੰਦੀ ਹੈ ਕਿ ਮੈਂ ਆਪਣੀ ਪੰਜਾਬੀ ਅਤੇ ਕਲਚਰ ਪ੍ਰਤੀ ਜਿਹੜੀਆਂ ਚੀਜ਼ਾਂ ਉਹਨੂੰ ਥੋੜ੍ਹਾ ਅੱਗੇ ਲੈ ਕੇ ਜਾਵਾਂ ਅਤੇ ਕਿਉਂਕਿ ਤੁਸੀਂ ਜਾਤ ਪਾਤ ਦੀ ਗੱਲ ਕੀਤੀ ਆ ਆਪਣੇ ਤਾਂ ਵੱਡ ਵਡੇਰੇ ਵੀ ਕਹੇ ਗੁਰੂ ਸਾਹਿਬ ਵੀ ਕਹੇ ਕਿ ਮਾਨਸ ਕੀ ਜਾਤ ਸਭ ਇੱਕ ਪਹਿਚਾਨੀ ਹੋ ਯਾਰ ਗੁਰੂ ਸਾਹਿਬ ਦੀ ਸੁਣਦਾ ਕੌਣ ਹੈ ਜੇ ਸੁਣਨ ਤਾਂ ਸਵਰਗ ਬਣ ਜਾਏ ਬਿਲਕੁਲ ਬਿਲਕੁਲ ਦਸ ਗੱਦੀਆਂ ਜੀ ਜਿਨ੍ਹਾਂ ਨੇ ਦਸੇ ਗੱਦੀਆਂ ਦਾ ਨਿਚੋੜ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਅਖੀਰ 'ਚ ਕਹਿ ਗਏ ਜਿਨ ਪ੍ਰੇਮ ਕੀ ਉਹ ਤਿੰਨ ਹੀ ਪ੍ਰਭ ਪਾਏ ਕਿਹਾ ਉਹਨਾਂ ਨੇ ਗਰੀਬ ਗੁਰਬਿਆਂ ਨੂੰ ਸੀਨੇ ਨਾਲ ਲਾ ਕੇ ਕਿਹਾ ਇਨ ਹੀ ਕੀ ਕਿਰਪਾ ਸੇ ਸਜੇ ਹਮ ਨਹੀਂ ਮੋਸੋ ਗਰੀਬ ਕਰੋੜ ਪੜੇ ਯਾਰ ਇੰਨੀ ਨਿਮਰਤਾ ਔਰ ਗੁਰੂ ਨਾਨਕ ਸਾਹਿਬ ਤੋਂ ਫਿਰ ਬਾਬਾ ਬੁੱਲੇ ਸ਼ਾਹ ਲਾ ਲਓ ਸੁਲਤਾਨ ਬਾਹੂ ਲਾ ਲਓ ਕਿਆ ਬਾਤ ਬਾਬੇ ਬੁੱਲੇ ਨੇ ਕਿਹਾ ਅਮਲਾਂ ਉੱਤੇ ਹੋਣ ਨਬੇੜੇ ਖੜੀ ਰਹਿਣਗੀਆਂ ਜ਼ਾਤਾਂ ਅਗਰ ਕੋਈ ਬੁਰਾ ਨਾ ਮੰਨੇ ਤਾਂ ਬਾਬੇ ਬੁੱਲੇ ਸ਼ਾਹ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਹਿੰਦੂ ਨਹੀਂ ਲੱਗਦੇ ਸਹੁਰੇ ਰੱਬ ਦੇ ਅਤੇ ਮੁਸਲਮਾਨ ਨਹੀਂ ਸਾਲੇ ਕਿਆ ਬਾਤ ਹੈ ਹਿੰਦੂ ਨਹੀਂ ਲੱਗਦੇ ਸਹੁਰੇ ਰੱਬ ਦੇ ਅਤੇ ਮੁਸਲਮਾਨ ਨਹੀਂ ਸਾਲੇ ਵਾਜੋਂ ਚੰਗੇ ਅਮਲਾਂ ਬੁੱਲਿਆ ਦੋਵਾਂ ਦੇ ਮੂੰਹ ਕਾਲੇ ਉੱਥੇ ਕਿਸੇ ਨੂੰ ਕੀ ਪਤਾ ਜਿੱਥੇ ਭੁਗਤਣਾ ਤੁਸੀਂ ਐਂਡ ਆਫ ਦਾ ਡੇ ਰੋਜ਼ੇ ਹਸ਼ਰ ਨੂੰ ਜਿੱਥੇ ਪੇਸ਼ੀ ਹੋਣੀ ਤੁਹਾਡੀ ਉੱਥੇ ਇਹ ਥੋੜ੍ਹੀ ਪਤਾ ਕੀ ਜੋ ਉੱਥੇ ਧਰਤੀ 'ਤੇ ਗੁਲ ਖਿਲਾਉਂਦਾ ਉਹਨੇ ਪਤਾ ਕਰਮ ਦੇਖਣੇ ਬੰਦੇ ਕਹਿੰਦੇ ਰੱਬ ਜਿੱਦਾਂ ਫੌਜੀ ਦਾ ਨਾਂ ਨਹੀਂ ਨਾ ਉਹਦਾ ਨੰਬਰ ਹੋ ਜਾਂਦਾ ਜੀ ਜੀ ਆਹ ਕਿਸੇ ਵੀ ਫੋਰਸ ਨੂੰ ਨਾਂ ਨਾ ਨਹੀਂ ਬੁਲਾਉਂਦੇ ਉਹ ਕਹਿੰਦੇ ਆਹ ਬਿੱਲਾ ਨੰਬਰ ਆ ਆਹ ਪੇਟੀ ਨੰਬਰ ਬਿਲਕੁਲ ਇਸ ਤਰ੍ਹਾਂ ਉੱਥੇ ਕਿ ਜਾਤਾਂ ਜੂਤਾਂ ਥੋੜ੍ਹੀ ਹੈ ਬਿਲਕੁਲ ਉੱਥੇ ਤਾਂ ਇਹ ਦੇਖਣਾ ਕਿ ਤੁਸੀਂ ਗੁਰਦੁਆਰੇ ਮੰਦਰਾਂ ਮਸੀਤਾਂ ਵਿੱਚ ਤਾਂ ਬਥੇਰੇ ਨੱਕ ਰਗੜੇ ਕੀ ਕਦੀ ਬੰਦੇ ਨੂੰ ਬੰਦਾ ਸਮਝਿਆ ਬੰਦੇ ਦਾ ਇਹਤਰਾਮ ਕੀਤਾ ਜਿਹਦੇ ਵਿੱਚ ਮੈਂ ਸੀ ਦਿਲ 'ਚ ਬੈਠਾ ਕਦੀ ਸੋਚਿਆ ਕਿ ਲਤਾ ਜੀ ਨੇ ਕਿਹਾ ਬੁਝੇ ਤੋਂ ਐਸੇ ਜੈਸੇ ਕਿਸੀ ਗਰੀਬ ਕਾ ਦਿਲ ਬੁਝੇ ਤੋਂ ਐਸੇ ਜੈਸੇ ਕਿਸੀ ਗਰੀਬ ਕਾ ਦਿਲ
जले तो ऐसे जैसे चराग जलते हैं। वह जदों गरीब का दिल बुझदा जदों बद दुआ दिंदा उन्हों रब की दरगाह चो हूक जाती है वो तो डरना चाहिए। वह किसी भी जात का मैं जात जुतों की गल नहीं करता हूँ, मैं ये कहना जिथे भी सोशल इनजस्टिस हो रहा वो खिलाफ जरूरी है बोलना। भाजी गल मतलब कि उही आ गई जिमें किसी ने कहते रब न सवाल किया कि रबा कोई गरीब बंदा सी रब अगे दवाई पाँदा पाया रबा आ जातां पता क्यों बनाईया तो रब ने कहा पुत मैं तो इंसान ही बनाया सी तुहाडे काम ने। तो भाजी आप हूँ थोड़ा फिर अपना जिहड़ा जिवें कहिंदे सफर की बस नूं आपां फिर म्यूजिकल लाइन के बारे लईए तो आप जिवें कह लो एक कोई ना कोई एक कलाम जरूर हो जाए फिर मज़ा आऊगा जी। कहिंदे ना गाउण पाणी भी होना चाहिए सफर से चलदिआं चलदिआं तो जिहड़ा सफर बड़ा वधिया हो जांदा तो कुछ लाइना जरूर होण क्योंकि अज मौका मिलिआ अज मैं मौका नहीं छड्डना। मैं तो हुण गात नहीं होणा जी जी जरूर कुछ कुछ नहीं मैं तो गा नहीं होणा जी जी उस कैफियत च नहीं रहणा जी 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 गल्लां गुल्लां करदे आं जी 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 गाना गाँव बाकी थोड़ी आवाज साढ़े दिलों के राज कर उस सवेर का धरना वायदा किया पिंडा थावान से मैं गया जी जी थोड़ा टायर्ड है फिर गाना फिर सुना दो जरूर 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 जरूर। सो जिमें कह लो भी भाजी हूँ आप जिम्मे कह लो उन्होंने ढाबा आ चुकया हूँ इतने सफर की बस एक ही रोकेंगे पुरानी गल्ला जब लावे तो नवी गल्ला इतों भरेंगे तो फिर अगे जावे। सो वेला हो गया कि देखता गलिया देखता ब्रेक तो बाद फिर स्वागत जी प्रोग्राम सफर के विच्चे सफर के साथी अज अपने नाल बहुत ही जिवें कह लो लैजेंड बंदे हंसराज हंस भाजी भाजी फिर सफर के पूरा पूरा मतलब कि जो एंटरटेनमेंट हो रहा मज़ा आ रहा बहुत मज़ा आ रहा और सानू सब तो ज़्यादा मैनू इन्ना प्राउडली फील हो रहा मैं बार बार कह रहा क्योंकि मैनू बहुत ज़्यादा क्योंकि अज इस हस्ती के नाल बहन का गल्ला पता कर और इन्होंने जिहड़ियां लोगों प्रति जिहड़ा दिल के दर्द आ उन्होंने भी जिमें कह लो ऑलरेडी तो अपने पता ही है तुम स्टेजा पर ही वेख्या होगा काफ़ी जगह पर ही वेख्या होगा पर जिहड़ियां रियलिटी के गल्लां सुन के मैनू सकून मिल रहा तो वह जिहड़ा नज़ारा ही वखरा आंदा। तो भाजी उस तो बाद गाउण की जिवें शुरुआत हो गई उस्ताद लोगों का भी गुरु महाराज की कृपा ना बहुत ना जी संगत शुरू तो जिमें कह लो एक धार्मिक टच के रही और अंदाज भी जिमें कह लो सूफियाना हो गया तो उस तो बाद प्रोफेसनली मार्केट के आप कदों मतलब कि आए तो कदों प्लैन बने उन्हें दिनों च मार्केट च आना बहुत मुश्किल होता जो असी शुरू हुए ना गाउण गाउण उदो तवे बनते होंगे एलपी एलपी तवे जी वो बड़े एक एलपी कहते ही छोटा बनता ही उन्होंने ईपी कहते जी जी तो वो फिर ये जरूर होंगे सी कि संघर्ष करते लोग सीखते सी बहुत मेहनत करनी पैंदी सी फिर एक दो ही कंपनियां सी पूरे हिंदुस्तान च जी जी जिहड़ी सब तो मेन कंपनी उन्हों देसी बंदे कुत्ते वाली कंपनी कुत्ते वाली कंपनी उदा हिज मास्टर्स वॉइस एचएमवी कंपनी सी वो कुत्ते दा निशान हुंदा सी तां करके जी हाँ जी पता नहीं क्यों कहिंदे आ कुत्ते दा निशान भी है उहदी भी एक हिस्टरी है क्यों जी जी ते उहदे विच फिर बड़ी मुश्किल नाल बंदा उत्थे जांदा सी मेरे दोस्त मेरे ते मेहरबान हो गए जट्टां दे मुंडे सी मेरे नाल पढ़दे जी जी वो मैनूं भरा ही समझदे सी इकट्ठे सौंदे सौंदे सी उन्हों को पैसे पुसे वाहवा सी दिल्ली च बिजनेस भी सीगा जी जी अहीं फिल्म एक देखी यराना जी जी उहदे विच अमिताभ बच्चन आर्टिस्ट हुंदा जी ते कोई गब्बर सिंह नहीं जिहड़ा बंदा गब्बर सिंह उहदा दोस्त हुंदा उस आर्टिस्ट नूं कोई नहीं पुछदा उहदे कोई गाने नहीं सुणदा वो बंदा बिजनेसमैन वो कहिंदा यार मैं तेरे अंदर दे आर्टिस्ट नूं बाहर कढ़ना जी जी उहनूं प्रमोट करके बहुत वड्डा सिंगर बना दिंदा। इह सतनाम सिंह गिल मेरा जिहड़ा भरा आ जी जी मेरा वीरा आ ते उहदा नां ही देख लो सतनाम सिंह क्या बात है सतनाम सिंह गिल जी उहदे फैसी दोनों फिल्म वेखदे सी कहिंदा यार हुण फिल्म तो देख ली आ लेकिन मैं भी तेरे अंदर दे कलाकार नूं बाहर ही कढ़ के हटना तैनूं कितना धक्के खाना पैदल फिरदा तू कोई गाना नहीं सुन तैयार डी ए वी कॉलेज तो भी फिर मैं स्टडी थोड़ी बहुत ही इनकम्प्लीट ही छड़ गया सी जो गरीब जिंदगी सी नेरे तो सिवा कुछ नज़र नहीं सी आता वह फरिश्ता बन के पौड़िया वो दिल्ली लै गया दिल्ली ऑडिशन हुई उस्ताद चरणजीत अरूजा साहब उदों मैं म्यूजिक डायरेक्टर सन केसर सिंह नरूला साहब जी उत्थे बड़े वड्डे सिंगर जिहड़े उस टाइम दे सी
ਜਿੱਦਾਂ ਲਾਈਕ ਆਪਣਾ ਕੇ ਦੀਪ ਜਗਮੋਹਨ ਕੌਰ, ਸੁਰਿੰਦਰ ਛਿੰਦਾ ਸਾਹਿਬ, ਚਮਕੀਲੇ ਹੋਣੀ, ਇਹਨਾਂ ਦੇ ਗਾਣੇ ਗੁਣੇ ਰਿਕਾਰਡ ਹੁੰਦੇ ਸੀ ਜੀ ਜੀ। ਇਹਨਾਂ ਨੂੰ ਮੈਂ ਪਹਿਲੀ ਵਾਰ ਉੱਥੇ ਹੀ ਦੇਖਿਆ, ਪਹਿਲਾਂ ਦੂਰੇ ਦੇਖਦੇ ਦੁਖਦੇ ਹੁੰਦੇ ਸੀ, ਪੁਲਿਸ ਦੀਆਂ ਡਾਂਗਾਂ ਖਾ ਕੇ, ਉਦੋਂ ਬੜੇ ਅਖਾੜੇ ਬੜੇ ਵੱਡੇ ਲੱਗਦੇ ਹੁੰਦੇ ਸੀ ਜੀ ਜੀ, ਦੂਰ ਆਪਾਂ ਖੇਸੀ ਦੀ ਬੁੱਕਲ ਜੀ ਮਾਰ ਕੇ ਇਹਨਾਂ ਨੂੰ ਦੇਖਦੇ ਸੀ। ਉੱਥੇ ਫਿਰ ਮੇਰੀ ਆਡੀਸ਼ਨ ਹੋਈ, ਇਮਤਿਹਾਨ ਹੋਇਆ, ਆਵਾਜ਼ ਦੇਖੀ, ਉਹਨਾਂ ਨੇ ਕਿਹਾ ਯਾਰ ਇਹ ਕਿੱਥੋਂ ਫੜ ਲਏ, ਐਡ ਐਡੇ ਕੇਸ ਦੇ ਲੰਬੇ ਵਾਲ ਹੁੰਦੇ ਸੀ, ਅੱਛਾ ਜੀ, ਬੇਤਰਤੀਬ ਦਾੜੀ ਹੁੰਦੀ ਸੀ, ਕਟਾਉਂਦਾ ਮੈਂ ਕੋਈ ਚੀਜ਼ ਨਹੀਂ ਸੀਗਾ, ਅੱਛਾ ਜੀ, ਨਾ ਡੈਂਟਿੰਗ ਪੇਂਟਿੰਗ ਦਾ ਪਤਾ ਸੀਗਾ, ਜਿੱਧਰ ਨੂੰ ਕੋਈ ਜਾ ਰਿਹਾ ਉੱਧਰ ਨੈਚੁਰਲ ਜਿਹਾ ਸੀ। ਉਹ ਮੇਰੇ ਐਲ ਪੀ ਰਿਕਾਰਡ 'ਤੇ ਵੀ ਉਸੇ ਤਰ੍ਹਾਂ ਦੀ ਹੈ, ਅੱਛਾ ਜੀ, ਫੋਟੋ ਜਿਹੜੀ ਹੈ। ਸੋ ਉਹਨਾਂ ਨੇ ਮੇਰਾ ਆਵਾਜ਼ ਸੁਣਿਆ, ਉਹਨਾਂ ਨੇ ਕਿਹਾ ਗੱਲ ਤਾਂ ਨਵੀਂ ਬਣ ਸਕਦੀ ਹੈ ਪਰ ਕਮਰਸ਼ਲੀ ਪਤਾ ਨਹੀਂ ਕਿੱਦਾਂ ਰਹੇਗੀ ਜੀ। ਪਰ ਉਹਨਾਂ ਨੇ ਫਿਰ ਗਿੱਲ ਨੇ ਕਿਹਾ ਕਿ ਬੇਸ਼ੱਕ ਬਲੈਂਕ ਚੈੱਕ ਲੈ ਲਓ, ਜੇ ਤੁਹਾਨੂੰ ਘਾਟਾ ਪੈ ਗਿਆ ਤਾਂ ਮੈਂ ਹੈਗਾ। ਕਿਆ ਬਾਤ ਆ, ਅਤੇ ਤਦੇ ਕਹਿੰਦੇ ਨਾ ਯਾਰੀ ਜੱਟ ਦੀ ਤੂਤ ਦਾ ਮੁੱਛ ਆ, ਕਦੇ ਨਾ ਥੋੜ੍ਹਾ ਬੰਦਾ ਵਧੀਆ ਮੇਰਾ ਯਾਰ ਹੈ, ਮੇਰਾ ਭਾਈ ਹੈ। ਅਤੇ ਉਹਨੇ ਕਿਹਾ ਯਾਰ ਚੈੱਕ ਚੁੱਕ ਲੈ ਲਓ ਜਿਹੜਾ ਲੈਣਾ, ਉਹ ਗਾਣਾ ਇਹਦਾ ਰਿਕਾਰਡ ਕਰੋ। ਰਿਕਾਰਡਿੰਗ ਹੋ ਗਈ, ਫਿਰ ਰਿਲੀਜ਼ ਨਹੀਂ ਸੀ ਕਰਦੇ ਖਰੇ ਚੱਲਣਾ ਕਿ ਨਹੀਂ ਚੱਲਣਾ। ਜਿੱਦਾਂ ਇੱਕ ਪਰਦੇਸ ਗਏ ਮਹਿਬੂਬ ਦੀ ਇੰਤਜ਼ਾਰ ਵਿੱਚ ਬੰਦਾ ਰੋਂਦਾ ਆ ਬਿਰਹਾ 'ਚ, ਇਸ ਤਰ੍ਹਾਂ ਮੈਂ ਉਸ ਐਲ ਪੀ ਰਿਕਾਰਡ ਦੀ ਯਾਦ ਵਿੱਚ ਰੋਂਦਾ ਸੀ, ਸਫ਼ਰ ਕਰਦਾ ਸੀ ਰੀਲਾਂ ਵਾਲੀਆਂ ਦੁਕਾਨਾਂ 'ਤੇ ਜਿੱਥੇ ਤਵੇ ਸ਼ਵੇ ਵਿਕਦੇ, ਡੀਲਰਾਂ ਕੋਲ ਧੱਕੇ ਖਾਂਦਾ ਰਹਿੰਦਾ ਸੀ, ਕਿਰਾਇਆ ਵੀ ਨਹੀਂ ਸੀ ਹੁੰਦਾ, ਮੱਕ ਤੰਗ ਕੇ ਜਾਂਦਾ ਸੀ। ਔਰ ਜਿੱਦਾਂ ਮਹਿਬੂਬ ਬਾਰੇ ਕਹਿੰਦੇ ਨਾ ਕਿ ਦਿਨ ਤੇਰੇ ਖਿਆਲਾਂ 'ਚ ਲੰਘ ਜਾਂਦਾ, ਰਾਤੀ ਸੌਵਾਂ ਅਤੇ ਸੁਪਨੇ ਵੀ ਤੇਰੇ ਹੀ ਨੇ, ਤੇਰੀ ਯਾਦ ਬਿਨਾਂ ਮੇਰੇ ਮਹਿਬੂਬ ਆ ਜਿਹੜਾ ਸਾਹ ਆਇਆ ਉਹ ਹਰਾਮ ਆਇਆ। ਮੈਂ ਦੋਸਤਾਂ ਯਾਰਾਂ ਨੂੰ ਦੱਸਦਾ ਪਿੰਡ 'ਚ ਵੀ ਕਿ ਮੇਰੇ ਰਿਕਾਰਡ ਆਉਣਾ, ਉਹ ਰੋਜ਼ ਪੁੱਛ ਪੁੱਛ ਕੇ ਟੀਜ਼ ਵੀ ਕਰਦੇ ਹੁੰਦੇ ਆ, ਛੇੜਦੇ ਵੀ ਹੁੰਦੇ, ਲੈ ਵੀ ਕਰੇ ਉੱਦਾਂ ਹੀ ਕਹੀ ਜਾਂਦਾ ਜੀ ਜੀ। ਆਖਿਰ ਉਹ ਰਿਕਾਰਡ ਆਇਆ, ਉਹਦਾ ਨਾਂ ਸੀ, ਟਾਈਟਲ ਗੀਤ ਸੀ, ਜੋਗੀਆਂ ਦੇ ਕੰਨਾਂ ਵਿੱਚ ਕੱਚ ਦੀਆਂ ਮੁੰਦਰਾਂ ਨਿਸ਼ਾਨੀਆਂ ਫਕੀਰ ਦੀਆਂ, ਪੱਲੇ ਪਾ ਗਈਆਂ ਫਕੀਰੀ ਅੱਖਾਂ ਹੀਰ ਦੀਆਂ। ਉਹ ਬਸ ਫਿਰ ਉਹ ਜਦੋਂ ਰਿਕਾਰਡ ਆਇਆ ਫਿਰ ਕਮਾਲ ਹੋ ਗਈ, ਫਿਰ ਉਦੋਂ ਤੋਂ ਲੈ ਕੇ ਹੁਣ ਤੱਕ ਚੱਲ ਸੋਚਾ। ਅਤੇ ਉਦੋਂ ਬਾਅਦ ਫਿਰ ਉਹ ਕੰਪਨੀ ਵਾਲਿਆਂ ਨੇ ਕਿਹਾ ਵੀ ਹੰਸ ਜੀ ਆਓ ਵੀ ਹੁਣ ਫਿਰ ਕਰੀਏ, ਫਿਰ ਤਾਂ ਸਾਰੇ ਆ ਹੀ ਜਾਂਦੇ। ਫਿਰ ਤਾਂ ਇੱਕ ਉਹ ਸਮਾਂ ਵੀ ਆਇਆ, ਰਿਕਾਰਡ ਤੋਂ ਬਣਨ ਨੂੰ ਹਟ ਗਿਆ, ਰੀਲਾਂ ਦਾ ਯੁੱਗ ਆਇਆ, ਕੰਪਨੀਆਂ ਵਾਲੇ ਬੈਠੇ ਹੁੰਦੇ ਬੋਰੀਆਂ ਭਰ ਕੇ ਨੋਟਾਂ ਦੀਆਂ, ਸਾਨੂੰ ਦਿਓ ਜੀ ਇੱਕ ਨੰਬਰ, ਸਾਨੂੰ ਦਿਓ। ਮੈਨੂੰ ਯਾਦ ਹੈ ਇਸ਼ਕੇ ਦੀ ਬਰਸਾਤ ਰੀਲ ਰਿਲੀਜ਼ ਹੋਈ ਅਤੇ ਆ ਦੁਕਾਨਾਂ ਰੀਲਾਂ ਵਾਲੀਆਂ 'ਤੇ ਲੜੀਆਂ ਲਾਈਆਂ ਹੋਈਆਂ ਸੀ ਸਵੇਰੇ ਉਹਨਾਂ ਨੇ ਆਉਣਾ, ਅਤੇ ਜਿਹੜੇ ਲੈ ਕੇ ਜਾਂਦੇ ਸੀ ਨਾ ਆਪਣੇ ਰੀਲਾਂ ਵੇਚਣ ਲਈ, ਲਾਈਨ ਲੱਗੀ ਹੋਈ ਸੀ ਉਹਨਾਂ ਦੀ। ਕਿਆ ਬਾਤ, ਕਿਉਂਕਿ ਇਸ਼ਕੇ ਦੀ ਬਰਸਾਤ ਦੀ ਗੱਲ ਕਰੀਏ, ਉਹ ਗਾਣਾ ਅੱਜ ਵੀ ਰੀਮਿਕਸ ਹੋ ਕੇ ਵਿਆਹ 'ਚ ਵੱਜਣਾ ਹੀ ਵੱਜਣਾ, ਕਹਿੰਦੇ ਨਾ ਕੋਈ ਕੁਛ ਗਾਣੇ ਇੱਦਾਂ ਦੇ ਹੁੰਦੇ ਆ। ਹੈਰਾਨ ਆ ਜਦੋਂ ਮੈਂ ਗੁੰਮ ਹੋ ਜਾਂਦਾ ਕਿਤੇ ਨਾ ਕਿਤੇ ਰੱਬ ਫਿਰ ਆਕਸੀਜਨ ਪਾਉਂਦਾ, ਜਿੱਥੇ ਵੀ ਜਾਂਦੇ ਉਹ ਚੱਲ ਰਿਹਾ ਹੁੰਦਾ, ਨੱਚਣ ਤੋਂ ਪਹਿਲਾਂ ਹੋਕਾ ਦਿਆਂਗੇ ਜੀ ਜੀ, ਸਭਨਾਂ ਨੂੰ ਇੱਕ ਮੌਕਾ ਦਿਆਂਗੇ, ਇੱਕ ਸੋਨੇ ਦਾ ਕੋਕਾ ਦਿਆਂਗੇ, 121 ਰੁਮਾਲ। ਸਭ ਤੋਂ ਜਿਹੜੀ ਫਿਰ ਕੀਮਤੀ ਗੱਲ ਆ, ਕਹਿੰਦਾ ਉਹਨੂੰ ਦਿਲ ਵੀ ਦਿਆਂਗੇ, ਨੱਚੀ ਜੋ ਸਾਡੇ ਨਾਲ। ਕਿਆ ਬਾਤ ਹੈ, ਕਿਆ ਬਾਤ ਹੈ। ਅਤੇ ਇਹ ਲੋਕ ਗੱਲਾਂ ਹੀ ਆ ਜਾਂਦੀਆਂ ਭਾਅ ਜੀ, ਲੋਕ ਗੱਲਾਂ ਨੂੰ ਜਿਵੇਂ ਕਹਿ ਲਓ ਇੱਕ ਤਰੀਕੇ ਦੇ ਨਾਲ ਫਰੋ ਕੇ, ਐਕਚੁਅਲੀ ਗਾਣੇ ਜ਼ਿੰਦਗੀ ਦੀ ਤਸਵੀਰ ਹੈ ਜੀ ਜੀ, ਕਿਹੜੀ ਮੁਲਕ, ਕਿਹੜਾ ਖਿੱਤਾ, ਕਿਹੜੀ ਕੌਮ ਜੀ ਜੀ, ਕਿਸ ਤਰ੍ਹਾਂ ਜਾ ਉਹਦਾ ਜਨ ਜੀਵਨ ਸੀ, ਇਹ ਗੀਤਾਂ 'ਚੋਂ ਨਜ਼ਰ ਆਉਂਦਾ। ਕਿਉਂਕਿ ਭਾਅ ਜੀ ਜੇ ਆਪਾਂ ਜਿਵੇਂ ਕਹਿ ਲਓ ਡੀਪਲੀ ਆਪਾਂ ਗੱਲਾਂ ਕਰੀਏ, ਤੁਹਾਡੀਆਂ ਇੱਕ ਤੋਂ ਇੱਕ ਐਲਬਮ ਆਈਆਂ, ਤੁਸੀਂ ਬਾਲੀਵੁੱਡ ਤੱਕ ਵੀ ਜਿਵੇਂ ਕਹਿ ਲਓ ਬਹੁਤ ਤੁਸੀਂ ਗਾਣੇ ਗਾਏ, ਔਰ ਜਦੋਂ ਬਾਲੀਵੁੱਡ ਦੇ ਵਿੱਚ ਇੱਕ ਆਪਣੀ ਫਿਲਮ ਆਈ ਸੀ ਬਿੱਛੂ, ਬਿੱਛੂ ਫਿਲਮ ਦੇ ਵਿੱਚ ਤੁਸੀਂ ਸਟੇਜ ਸ਼ੋਅ ਵੀ ਕੀਤਾ ਨਾਲ, ਔਰ ਉਹ ਡਾਂਸ ਸਾਰਾ ਉਹ ਦੂਜਾ ਸੀ ਬਾਲੀਵੁੱਡ ਵਾਲਿਆਂ ਦਾ, ਅਤੇ ਹੁਣ ਆਪਾਂ ਠੇਠ ਪੰਜਾਬੀ ਬੰਦੇ, ਉੱਥੇ ਫਿਰ ਦਿੱਕਤ ਆਈ ਕੋਈ ਉਹਨਾਂ ਨੂੰ? ਹਾਂ, ਦਿੱਕਤ ਬਹੁਤ ਆਈ, ਗਾਣਾ ਰਿਕਾਰਡ ਹੋ ਗਿਆ ਜੀ, ਗਾਣਾ ਫਸਟ ਕਲਾਸ ਰਿਕਾਰਡ ਹੋ ਗਿਆ ਜੀ, ਉਸ ਟਾਈਮ ਦੇ ਸਭ ਤੋਂ ਵੱਡੇ ਕੋਰੀਓਗ੍ਰਾਫਰ ਜਿਹੜੇ ਡਾਂਸ ਡਾਇਰੈਕਟਰ ਸੀ ਉਹਨਾਂ ਨੇ ਉਹ ਡਾਇਰੈਕਟ ਕਰਨਾ ਸੀ ਗਾਣਾ ਜੀ ਜੀ। ਉਹਨਾਂ ਨੂੰ ਇਹ ਵਹਿਮ ਸੀਗਾ ਕਿ ਜਿਹੜੇ ਪੰਜਾਬੀ ਆ ਇਹ ਤਾਂ ਭੰਗੜਾ ਡਾਂਸ ਦੇ ਬਾਦਸ਼ਾਹ ਹੁੰਦੇ ਆ, ਅੱਛਾ, ਇਹਨਾਂ ਨੂੰ ਸਾਰਿਆਂ ਨੂੰ ਆਉਂਦਾ ਹੀ ਹੁੰਦਾ, ਅੱਛਾ ਜੀ, ਜ਼ਿਆਦਾ ਮਤਲਬ ਮੱਤ ਨਹੀਂ ਮਾਰਨੀ ਇਹਨੇ, ਇੱਕਦਮ ਸਿੱਖ ਜਾਣਾ ਜੀ ਜੀ। ਔਰ ਮੈਂ ਸ਼ੁਰੂ ਤੋਂ ਹੀ ਮੈਂ ਨੱਚ ਨਹੀਂ ਸਕਦਾ ਜੀ ਜੀ, ਮੈਨੂੰ ਇਹੀ ਲੱਗਦਾ ਹੁੰਦਾ ਇਹ ਬੀਬੀਆਂ ਭੈਣਾਂ ਦਾ ਕੰਮ ਹੈ, ਠੁਮਕੇ ਮਾਰਨੇ ਬੀਬੀਆਂ ਭੈਣਾਂ ਦਾ ਕੰਮ ਜੀ ਜੀ। ਭੰਗੜਾ ਭੰਗੜਾ ਮੁੰਡੇ ਉੱਥੇ ਪਾਉਂਦੇ ਚੰਗੇ ਲੱਗਦੇ ਥੋੜ੍ਹਾ ਜਿਹਾ, ਲੇਕਿਨ ਜਿਸ ਤਰ੍ਹਾਂ ਦਾ ਉਹ ਚਾਹੁੰਦੇ ਸਨ ਉਹ ਮੈਨੂੰ ਤਾਂ ਆਉਂਦਾ ਨਹੀਂ ਸੀਗਾ ਜੀ ਜੀ। ਅਤੇ ਮੈਂ ਉਹਨੂੰ ਕਿਹਾ, ਉਹ ਕਹਿੰਦਾ ਯਾਰ ਬੜੀ ਹੈਰਾਨੀ ਦੀ ਗੱਲ, ਤੂੰ ਪੰਜਾਬੀ ਆ, ਤੈਨੂੰ ਆਉਂਦਾ ਨਹੀਂ ਇਹ, ਮੈਂ ਕਿਹਾ ਮੈਨੂੰ ਨਹੀਂ ਯਾਰ ਆਉਂਦਾ, ਕਹਿੰਦਾ ਤੂੰ ਇਹੋ ਹੀ ਕਰੀ ਜਾ। ਦੇਖੋ ਜਦੋਂ ਚੰਗਾ ਸਮਾਂ ਆਉਂਦਾ ਨਾ ਬੰਦੇ ਦਾ, ਸਟਾਰ ਬਦਲਦੇ ਆ ਜੀ ਜੀ, ਉਹ ਇੱਦਾਂ ਮੈਂ ਕੀਤਾ,
50,000 ਬੰਦੇ 'ਚ ਮੈਂ ਉਦੋਂ ਸ਼ੋਅ ਕਰਦਾ ਸੀ ਬੜੇ ਵੱਡੇ ਬਿਗ ਰੋਲ 'ਤੇ, ਅਗਰ ਵੱਡੇ ਤੋਂ ਵੱਡੇ ਹਜੂਮ ਵੀ ਸਾਰੀ ਦੁਨੀਆ ਇੱਦਾਂ ਕਰਦੀ ਸੀ, ਟੋਟੇ ਟੋਟੇ ਹੋ ਗਿਆ ਦਿਲ ਟੋਟੇ, ਅਸੀਂ ਖੁਦ ਬੜਾ ਕਰਦੇ ਰਹੇ। ਇਸ ਤਰ੍ਹਾਂ ਇਹਨੂੰ ਇਹ ਕਹਿ ਸਕਦੇ ਹਾਂ ਕਿ ਰੱਬ ਕਹਿੰਦਾ ਮੈਂ ਇਹ ਵੀ ਕਰ ਸਕਦਾ। ਜੀ ਜੀ, ਇੱਕ ਨਾ ਜਾਗਦੀਆਂ ਦੇ ਭਾਗ ਸੌਂਗਿਆ ਅਤੇ ਇੱਕ ਜਾ ਜਗਾਵੇਂ ਸੁੱਤੀਆਂ ਨੂੰ। ਜੀ ਜੀ, ਇੱਕ ਚੁੰਮਦੀਆਂ ਨੇ ਨਿੱਤ ਤਾਜ ਤੇਰਾ ਅਤੇ ਇੱਕ ਤਰਸਣ ਤੇਰੀਆਂ ਜੁੱਤੀਆਂ। ਕਿਆ ਬਾਤ, ਜਦੋਂ ਪੀਰ ਨਜ਼ਰ ਕਰੇ ਕਰਮ ਵਾਲੀ ਤੇ ਜੰਨਤ ਵਾੜ ਦੇਵੇ ਫੜ ਕੁੱਤੀਆਂ। ਓਏ ਹੋਏ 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 ਹੋਏ, ਕਿਆ ਬਾਤ, ਉਹ ਜਦੋਂ ਮਿਹਰਬਾਨ ਹੁੰਦਾ ਉਹ ਫਿਰ ਕਹਿੰਦੇ ਅੱਲੂ ਕਰੇ ਕਵੱਲੀਆਂ ਰੱਬ ਸਦੀਆਂ ਪਾਵੇ। ਲੇਕਿਨ ਅੱਲੂ ਨੂੰ ਸ਼ੇਖੀ 'ਚ ਨਹੀਂ ਆਉਣਾ ਚਾਹੀਦਾ, ਕ੍ਰੈਡਿਟ ਰੱਬ ਨੂੰ ਹੀ ਜਾਣਾ ਚਾਹੀਦਾ, ਕਿਉਂਕਿ ਸਿੱਧੀਆਂ ਉਹ ਪਾਉਂਦਾ। ਇਸ ਕਰਕੇ ਸਾਨੂੰ ਸ਼ੁਰੂ ਤੋਂ ਸੁਣਾਤਾ ਉਹ ਅੱਲੂਓ ਤੇ ਉੱਲੂਓ, ਦਿਮਾਗ ਨਾ ਖਰਾਬ ਕਰੋ, ਧਰਤੀ ਤੇ ਰਹੋ। ਮਾਲਕ ਜਦੋਂ ਮਰਜ਼ੀ ਵਿਦਡਰਾਅ ਕਰ ਲੈਂਦਾ, ਜਦੋਂ ਵਿਦਡਰਾਅ ਕਰ ਲੈਂਦਾ ਓਵਰਨਾਈਟ ਤੁਹਾਨੂੰ ਲੋਕੀ ਮੁਹੱਬਤ ਕਰਨ ਹਟ ਜਾਂਦੇ ਆ। ਬਿਲਕੁਲ, ਜਦੋਂ ਦੁਨੀਆਂ ਤੁਹਾਨੂੰ ਮੁਹੱਬਤ ਕਰਦੀ, ਇਹਦਾ ਮਤਲਬ ਰੱਬ ਤੁਹਾਡੇ ਤੇ ਮਿਹਰਬਾਨ ਹੈ, ਉਹਨੇ ਪੂਰੀ ਕਾਇਨਾਤ ਦੇ ਦਿਲ ਵਿੱਚ ਤੁਹਾਡੇ ਲਈ ਮੁਹੱਬਤ ਦਾ ਬੀਜ ਬੀਜ ਦਿੱਤਾ। ਕਿਆ ਬਾਤ ਹੈ, ਇਹ ਦੇਖਣਾ ਚਾਹੀਦਾ ਜਦੋਂ ਨਫ਼ਰਤ ਲੋਕੀ ਕਰਨ ਲੱਗ ਪੈਂਦੇ ਕਿ ਰੱਬ ਕੋਈ ਗਲਤੀ ਤਾਂ ਨਹੀਂ ਹੋ ਗਈ। ਇਸ ਕਰਕੇ ਸਾਡੇ ਵੱਡਿਆਂ ਨੇ ਕਿਹਾ ਕਿ ਜੇ ਕਰੀਏ ਤਾਂ ਡਰੀਏ, ਜੇ ਨਾ ਕਰੀਏ ਤਾਂ ਬਹੁਤਾ ਡਰੀਏ ਸੱਚੇ ਰੱਬ ਸੋਚੇ। ਚੇਤਨਾ 'ਚ ਵੀ ਪਤਾ ਨਹੀਂ ਕੀ ਗਲਤ ਹੋਈ ਜਾਂਦਾ। ਇਸ ਕਰਕੇ ਮਾਫ਼ੀਆਂ ਮੰਗਦੇ ਰਹਿਣਾ ਚਾਹੀਦਾ ਅਤੇ ਸ਼ੁਕਰ ਕਰਦੇ ਰਹਿਣਾ ਚਾਹੀਦਾ ਮਾਲਕ ਦਾ। ਦੋ ਗੱਲਾਂ 'ਚ ਹੀ ਜਿਹੜਾ ਦਿਨ ਅਤੇ ਰਾਤ ਕੱਟ ਦਿੰਦਾ ਨਾ, ਜਦੋਂ ਖਿਆਲ ਆਵੇ ਮਾਫ਼ੀ ਮੰਗ ਲਓ, ਇਹ ਮੇਰੇ ਮਾਲਕਾ ਤੇਰੇ ਕਬਜ਼ੇ 'ਚ ਮੇਰੀ ਜਾਨ ਹੈ, ਤੂੰ ਕਦੇ ਵੀ ਲੈ ਸਕਦਾ, ਮੇਰੇ ਵੱਸ ਵਿੱਚ ਨਹੀਂ, ਤੂੰ ਜਿੱਦਾਂ ਚਲਾਏਂਗਾ ਉੱਦਾਂ ਹੀ ਮੈਂ ਚੱਲਣਾ, ਮੈਨੂੰ ਮਾਫ਼ ਕਰ ਦੇ, ਮੈਨੂੰ ਮਾਫ਼ ਕਰ ਦੇ। ਇੱਕ ਸ਼ੁਕਰ ਕਰਨਾ ਚਾਹੀਦਾ ਕਿ ਜਿਸ ਕਾਬਲ ਵੀ ਨਹੀਂ ਸੀ ਮੈਂ, ਉਨੀਆਂ ਤੋਂ ਨੇਮਤਾਂ ਦਿੱਤੀਆਂ, ਤੇਰਾ ਸ਼ੁਕਰ ਹੈ। ਹੁਣ ਤਾਂ ਇੱਦਾਂ ਹੀ ਆਪਾਂ ਜਾਈਦਾ। ਨਹੀਂ ਭਾਅ ਜੀ, ਮੈਂ ਇੱਕ ਗੱਲ ਹੋਰ ਕਹਿਣੀ ਚਾਹਾਂਗਾ, ਵੈਸੇ ਮੈਂ ਕਹਿੰਦਾ ਨਹੀਂ, ਪਰ ਜਦੋਂ ਮੈਂ ਫਸਟ ਟਾਈਮ ਤੁਹਾਡੇ ਨਾਲ ਗੱਲ ਕੀਤੀ ਨਾ, ਔਰ ਜਦੋਂ ਤੁਸੀਂ ਮੈਨੂੰ ਫਸਟ ਟਾਈਮ ਫੋਨ ਦੇ ਉੱਪਰ ਆਸ਼ੀਰਵਾਦ ਦਿੱਤਾ, ਮੈਂ ਕਿਹਾ ਜੀ ਭਾਅ ਜੀ ਪਿਆਰੀ ਪੈਣਾ, ਤੁਸੀਂ ਕਿਹਾ ਨਾ ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ ਦੇ ਵਿੱਚ ਰਹੋ, ਮੈਨੂੰ ਪਹਿਲਾਂ ਤਾਂ ਯਕੀਨ ਨਹੀਂ ਹੋਇਆ। ਮੈਂ ਕਿਹਾ ਵੀ ਹੰਸ ਭਾਅ ਜੀ ਮੈਨੂੰ ਇਹ ਗੱਲ ਕਹਿ ਰਹੇ ਨੇ, ਔਰ ਐਡਾ ਲੰਮਾ ਆਸ਼ੀਰਵਾਦ ਮੈਂ ਇੱਕ ਕਹਿ ਰਿਹਾ ਪਿਆਰੀ ਪੈਣਾ, ਔਰ ਮੈਂ ਸੱਚੀ ਭਾਅ ਜੀ ਦਿਲ 'ਚ ਤਾਂ ਤੁਸੀਂ ਪਹਿਲਾਂ ਹੀ ਸੀ, ਪਰ ਉਹ ਜਿਹੜੀ ਇਮੇਜ ਸੀ ਨਾ ਉਹ ਬਹੁਤ ਜ਼ਿਆਦਾ ਉਸ ਟਾਈਮ ਉਦੋਂ ਵੀ ਅੱਪ ਹੋ ਗਈ, ਔਰ ਤੁਹਾਡੀਆਂ ਗੱਲਾਂ ਤੋਂ ਮੈਨੂੰ ਜਿਵੇਂ ਕਹਿ ਲਓ ਮੈਂ ਬਿਆਨ ਨਹੀਂ ਕਰ ਸਕਦਾ, ਔਰ ਬੜਾ ਅੱਛਾ ਫੀਲ ਹੋ ਰਿਹਾ। ਅਤੇ ਭਾਅ ਜੀ ਮਤਲਬ ਤੁਸੀਂ ਬੋਲੀਵੁੱਡ ਦੇ ਵਿੱਚ ਵੀ ਕਾਫੀ ਕੰਮ ਕੀਤਾ, ਔਰ ਇੱਕ ਜ਼ਿੰਦਗੀ ਦੇ ਵਿੱਚ ਨਾ ਜਰਨੀ ਦੇ ਦੌਰਾਨ ਸਫ਼ਰ ਦੇ ਦੌਰਾਨ ਕੁਛ ਇੱਦਾਂ ਦੇ ਪਲ ਵੀ ਵਿੱਚ ਆ ਜਾਂਦੇ ਨੇ, ਜਾਂ ਤਾਂ ਉਹ ਬੜੇ ਹਾਸਮਈ ਹੋ ਜਾਂਦੇ ਨੇ, ਜਾਂ ਕੁਛ ਇੱਦਾਂ ਦੀ ਟ੍ਰੈਜਡੀ ਹੋ ਜਾਂਦੀ ਹੈ ਵੀ ਬੰਦਾ ਉਸ ਦਿਨ ਇੱਕ ਦਿਨ ਟੁੱਟ ਜਾਂਦਾ, ਅਤੇ ਕੁਛ ਇੱਦਾਂ ਦਾ ਕੁਛ ਆਇਆ ਪਲ? ਇਸ ਤਰ੍ਹਾਂ ਕਿ ਜ਼ਿੰਦਗੀ ਹੈ ਹੀ ਦੁੱਖਾਂ ਅਤੇ ਸੁੱਖਾਂ ਦਾ ਸੁਮੇਲ, ਜਿਵੇਂ ਮੈਂ ਸ਼ੁਰੂ ਚਰਚ ਕੀਤੀ ਦਿਨ ਅਤੇ ਰਾਤ, ਇਸ ਤਰ੍ਹਾਂ ਦੁੱਖ ਅਤੇ ਸੁੱਖ ਹੈ। ਉਹਦੇ ਵਿੱਚ ਜੇ ਤੁਹਾਡਾ ਗੁਰੂ ਹੋਵੇ, ਤੁਹਾਡਾ ਮੁਰਸ਼ਿਦ ਹੋਵੇ, ਅਤੇ ਫਿਰ ਤੁਸੀਂ ਬੈਲੈਂਸ ਰਹਿ ਸਕਦੇ ਹਾਂ। ਨਹੀਂ ਤਾਂ ਦੁੱਖਾਂ ਵਿੱਚ ਮੈਂ ਦੇਖਿਆ ਬਹੁਤ ਲੋਕ ਡੋਲ ਜਾਂਦੇ ਆ, ਸੁੱਖਾਂ 'ਚ ਦਿਮਾਗ ਖਰਾਬ ਵੀ ਹੋ ਜਾਂਦਾ। ਜੀ ਜੀ, ਅਤੇ ਸੁੱਖ 'ਚ ਵੀ ਸਿਮਰਨ ਕਰਨਾ ਚਾਹੀਦਾ, ਅਤੇ ਫਿਰ ਦੁੱਖ ਇੱਦਾਂ ਹੀ ਦੇਖਦੇ ਜਿੱਦਾਂ ਦੂਸਰਾ ਖੜਾ ਹੋ ਕੇ ਦੇਖਦਾ। ਜੀ ਜੀ, ਇਹ ਜਿਹੜੀ ਅਵਸਥਾ ਜੇ ਇਹ ਆ ਜਾਏ ਫਿਰ ਸਮਝੋ ਜੀਣਾ ਸਾਰਥਕ ਹੈ, ਵਰਨਾ ਮਾੜਾ ਮੋਟਾ ਦੁੱਖ ਆਇਆ ਅਤੇ ਬਹੁਤ ਗਮਜ਼ਦਾ ਹੋ ਜਾਣਾ, ਉਦਾਸ ਹੋ ਜਾਣਾ, ਮਾਯੂਸ ਹੋ ਜਾਣਾ, ਇਹ ਗੁਨਾਹ ਆ, ਕਿਉਂਕਿ ਰੱਬ ਖੁਸ਼ੀਆਂ ਵੀ ਤਾਂ ਦਿੰਦਾ ਹੈ। ਬਿਲਕੁਲ, ਜੇ ਰਾਤ ਆ ਤਾਂ ਦਿਨ ਵੀ ਤਾਂ ਉਹੀ ਹੈ, ਖੂਬਸੂਰਤ ਸਨਰਾਈਜ਼ ਵੀ ਉਹੀ ਕਰਦਾ। ਕਿਆ ਬਾਤ ਹੈ, ਕਿਉਂਕਿ ਭਾਅ ਜੀ ਇਹ ਗੱਲ ਉਹੀ ਆ ਗਈ ਵੀ ਜਿਵੇਂ ਕਹਿ ਲਓ ਵਿਸ਼ਵਾਸ ਆ, ਮੈਨੂੰ ਹਰ ਬੰਦੇ ਨੂੰ ਵਿਸ਼ਵਾਸ ਹੁੰਦਾ, ਮੈਨੂੰ ਪਰਮਾਤਮਾ 'ਤੇ ਇੰਨਾ ਕੁ ਵਿਸ਼ਵਾਸ ਆ, ਮੈਂ ਕਈ ਵਾਰੀ ਭਾਅ ਜੀ ਕਿਸੇ ਚੀਜ਼ 'ਚ ਫਸਿਆ ਹੁੰਦਾ ਨਾ, ਕੋਈ ਮੇਰਾ ਕੋਈ ਕੰਮ ਅੜ ਜਾਂਦਾ ਕਿੱਦਾਂ, ਮੈਂ ਸੱਚੀ ਮਨੋ ਮਣੀ ਅਰਦਾਸ ਕਰਦਾ ਵੀ ਬਾਬਾ ਸਭ ਤੈਨੂੰ ਪਤਾ ਆ, ਤੂੰ ਹੀ ਕਰਨਾ ਆ, ਔਰ ਮੇਰਾ ਉਹ ਕੰਮ ਜਿਹੜਾ ਹੱਲ ਵੀ ਹੋ ਜਾਂਦਾ। ਹਾਂ, ਬਸ ਅਰਦਾਸ ਕਰਦੇ ਰਹਿਣਾ ਚਾਹੀਦਾ, ਦੁਆ ਕਰਦੇ ਰਹਿਣਾ ਚਾਹੀਦਾ। ਜਿਹੜੇ ਪਿਓ ਨੂੰ ਸਵੇਰੇ ਉੱਠ ਕੇ ਤੁਸੀਂ ਕਹਿੰਦੇ ਪਾਪਾ ਜੀ ਜਾਂ ਪਿਤਾ ਜੀ ਜਾਂ ਬਾਪੂ ਜੀ ਸਤਿ ਸ਼੍ਰੀ ਅਕਾਲ ਜੀ, ਮੈਂ ਜ਼ਰਾ ਸ਼ਹਿਰ ਚੱਲਿਆ, ਆ ਕੇ ਵੀ ਦੱਸਦੇ ਜੀ ਮੈਂ ਆ ਗਿਆ ਜੀ, ਉਹ ਵੈਸੇ ਖੁਸ਼ ਹੋ ਕੇ ਤੁਹਾਨੂੰ ਚਾਰ ਸਿਆੜ ਵੀ ਦੇ ਦਿੰਦਾ, ਆਸ਼ੀਰਵਾਦ ਵੀ ਦੇ ਦਿੰਦਾ। ਬਿਲਕੁਲ, ਜਿਹੜਾ ਪਿਓ ਨੂੰ ਹੈਲੋ ਹੀ ਨਹੀਂ ਕਰਦਾ ਉਹ ਫਿਰ, ਇਸ ਤਰ੍ਹਾਂ ਸਾਡੇ ਸਾਰਿਆਂ ਦਾ ਪਿਓ ਇੱਕੋ ਹੀ ਹੈ। ਬਿਲਕੁਲ, ਅਕਾਲ ਪੁਰਖ ਵਾਹਿਗੁਰੂ, ਜਦੋਂ ਅਸੀਂ ਉਹਦੇ ਅੱਗੇ ਅਰਦਾਸ ਕਰਦੇ ਹਾਂ ਉਹ ਜਦੋਂ ਚਾਹੁੰਦਾ ਉਹ ਮਨਜ਼ੂਰ ਹੁੰਦੀ ਹੈ। ਅਤੇ ਵੈਸੇ ਇੱਕ ਬੜੀ ਵੱਡੀ, ਆਪਾਂ ਤਾਂ ਨੋਰਮਲ ਆਦਮੀ ਹਾਂ, ਵੈਸੇ ਹੁਕਮ ਤਾਂ ਹੈ ਕਿ ਬਿਨ ਬੋਲਿਆਂ ਸਭ ਕਿਸ ਜਾਣ। ਬਿਲਕੁਲ, ਕਿਸ ਅੱਗੇ ਕੀਜੀ ਅਰਦਾਸ, ਜਿਹੜਾ ਦੇ ਸਕਦਾ, ਮੇਰੇ ਮੁਰਸ਼ਿਦ ਕਹਿੰਦੇ ਫਰਮਾਉਂਦੇ ਹੁੰਦੇ ਆ, ਜਿਹੜਾ ਦੇ ਸਕਦਾ ਉਹ ਜਾਣ ਨਹੀਂ ਸਕਦਾ, ਅਤੇ ਜਿਹੜਾ ਜਾਣ ਹੀ ਨਹੀਂ ਸਕਦਾ ਉਹ ਦੇਵੇਗਾ ਕੀ? ਓਏ ਹੋਏ ਹੋਏ, ਕੱਲ ਉਹ ਆ ਗਈ ਜੀ, ਆਪਾਂ ਕਹਿ ਕਿਹਨੂੰ ਰਿਹਾ ਜਿੰਨੇ ਆਲਰੇਡੀ ਸਾਰੀ ਦੁਨੀਆ ਦਾ ਪਤਾ, ਜਿਹੜਾ ਪਤਾ ਇਹਨੂੰ ਕੀ ਦੇਣਾ, ਮਾਂ ਨੂੰ ਪਤਾ ਹੁੰਦਾ ਇਹਨੂੰ ਕੁਨੀਨ ਦੇਣੀ ਹੈ ਜਾਂ ਚੌਕਲੇਟ ਦੇਣਾ। ਜੀ ਜੀ, ਠੀਕ ਹੈ,
ਉਹ ਇਹ ਨਹੀਂ ਚਾਹੁੰਦੀ ਕਿ ਚੌਕਲੇਟ ਹੀ ਖਿਲਾਈ ਜਾਵੇ, ਉਹ ਕਦੀ ਕਦੀ ਕਨੀਨ ਵੀ ਦਿੰਦੀ ਹੈ। ਕਿਆ ਬਾਤ ਹੈ, ਕਿਆ ਬਾਤ ਹੈ। ਜੇ ਗੁੜ ਖਾਣਾ ਤਾਂ ਨਾਲ ਕਿਤੇ ਕਿਤੇ ਲੂਣ ਵੀ ਦਿੰਦਾ ਰੱਬ। ਸੋ ਭਾਅ ਜੀ ਜਿਵੇਂ ਕਹਿ ਲਓ ਗੱਲਾਂ ਬਾਤਾਂ, ਮੇਰਾ ਰੋਕਣ ਨੂੰ ਜੀ ਨਹੀਂ ਕਰਦਾ ਪਿਆ ਸੀ, ਪਰ ਆਪਣਾ ਨਿੱਕਾ ਜਿਹਾ ਇੱਕ ਬ੍ਰੇਕ ਦਾ ਵੇਲਾ ਹੋ ਗਿਆ ਤੁਹਾਡੀ ਆਗਿਆ ਹੋਵੇ ਤਾਂ। ਸੋ ਦੋਸਤੋ ਗੱਲਾਂ ਬਾਤਾਂ ਦਾ ਸਿਲਸਿਲਾ ਜਾਰੀ ਰਹੇਗਾ, ਪਰ ਮਿਲਦੇ ਆ ਕਿਨਿੱਕੀ ਜਿਹੀ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਇੱਕ ਵਾਰੀ ਫਿਰ ਸਵਾਗਤ ਹੈ ਜੀ ਪ੍ਰੋਗਰਾਮ ਸਫ਼ਰ ਦੇ ਵਿੱਚ, ਅਤੇ ਸਫ਼ਰ ਦੇ ਸਾਥੀ ਆਪਣੇ ਨਾਲ। ਅੱਜ ਮੈਂ ਸਾਥੀ ਨਹੀਂ ਕਹਾਂਗੇ ਭਾਅ ਜੀ, ਜੇ ਮੈਂ ਇਹਨਾਂ ਕੋਲ ਜ਼ਿੰਦਗੀ ਦੇ ਸਫ਼ਰ ਦੇ ਤਜਰਬੇ ਲੈ ਰਿਹਾ, ਅਤੇ ਹੰਸਰਾਜ ਹੰਸ ਭਾਅ ਜੀ ਆਪਣੇ ਨਾਲ ਨੇ। ਭਾਅ ਜੀ ਫਿਰ ਸਫ਼ਰ ਦੀ ਜਰਨੀ ਆਪਾਂ ਅੱਗੇ ਨੂੰ ਹੁਣ ਵਧਾਈਏ, ਅਤੇ ਭਾਅ ਜੀ ਇੱਕ ਮੇਰੇ ਆਪਣੇ ਸਵਾਲ ਹੁੰਦੇ ਆ, ਜਿਨ੍ਹਾਂ ਤੋਂ ਮੈਂ ਆਪਣੇ ਜਿੰਨੇ ਵੀ ਗੈਸਟ ਹੁੰਦੇ ਆ ਉਹਨਾਂ ਦੇ ਵਿਊ ਲੈਂਦਾ ਹੁੰਦਾ, ਅਤੇ ਉਹਨਾਂ ਤੋਂ ਉਹਨਾਂ ਬਾਰੇ ਜਾਣਕਾਰੀ ਲੈਂਦਾ ਹੁੰਦਾ। ਔਰ ਤੁਸੀਂ ਜਿਵੇਂ ਗਾਇਕੀ ਦੇ ਦੁਨੀਆਂ ਦੇ ਬਾਬਾ ਬੋਲ ਰਹੇ ਹੋ, ਔਰ ਬੜਾ ਤੁਸੀਂ ਇੱਕ ਆਪਣੇ ਲਈ ਮੈਂ ਪਹਿਲੀ ਵਾਰੀ ਸੁਣਿਆ ਉਹ, ਜਿਵੇਂ ਨਹੀਂ ਇਹ ਤੁਸੀਂ ਹੋ ਜੀ ਪਬਲਿਕਲੀ, ਅਸੀਂ ਵਿਚਰਦੇ ਹਾਂ ਸਾਡੇ ਦਿਲਾਂ 'ਚੋਂ, ਕਿਉਂਕਿ ਜਿਵੇਂ ਕਹਿ ਲਓ ਇੱਕ ਬੋਰਡ ਦੀ ਛਾਂ ਹੁੰਦੀ ਜਿਹੜੀ ਅੱਧੇ ਪਿੰਡ ਨੂੰ ਕੱਜ ਲੈਂਦੀ ਆ, ਅਤੇ ਇਸੇ ਤਰ੍ਹਾਂ ਹੀ ਤੁਸੀਂ ਇੱਕ ਗਾਇਕੀ ਦੇ ਬੜੇ ਵੱਡੇ ਬਾਬਾ ਬੋਰਡ ਹੋ, ਔਰ ਤੁਹਾਡੇ ਜਿਵੇਂ ਛਤਰ ਛਾਇਆ ਹੇਠ ਬੜੇ ਵੱਡੇ ਵੱਡੇ ਸਿੰਗਰ ਵੀ ਨਿਕਲੇ, ਔਰ ਜਿਵੇਂ ਕਹਿ ਲਓ ਪੂਰੀ ਇੰਡਸਟਰੀ ਦੇ ਵਿੱਚ ਇੱਕ ਥੰਮ ਨਾਂ ਹੁੰਦਾ ਨਾ, ਇੱਕ ਥੰਮ ਹੁੰਦਾ ਉਹਨਾਂ ਦੇ ਵਿੱਚ, ਇੱਕ ਇਹ ਥੰਮ ਆ ਹੰਸਰਾਜ ਹੰਸ ਜੀ। ਅਤੇ ਭਾਅ ਜੀ ਅੱਜ ਦੀ ਗਾਇਕੀ ਦੀ ਆਪਾਂ ਗੱਲ ਕਰੀਏ, ਅੱਜ ਦੀ ਗਾਇਕੀ ਦੇ ਵਿੱਚ ਬੜੀਆਂ ਕੈਟੇਗਰੀਆਂ ਦੇ ਸੌਂਗ ਵੀ ਆ ਰਹੇ ਨੇ, ਜਿਹਦੇ 'ਚ ਅੱਛੇ ਵੀ ਬੜੇ ਆ ਰਹੇ ਨੇ, ਅਤੇ ਕੁਛ ਇੱਦਾਂ ਦੇ ਵੀ ਆ ਰਹੇ ਨੇ ਜਿਹਦੇ ਵਿੱਚ ਹਥਿਆਰਾਂ ਦੀ ਗੱਲ, ਜਿਹਦੇ ਚਿੱਟੇ ਦੀ ਗੱਲ, ਬੋਤਲਾਂ ਇੰਨੀਆਂ ਪੀ ਜਾਂਦਾ, ਔਰ ਵੀਡੀਓਜ਼ ਦੀ ਆਪਾਂ ਗੱਲ ਕਰੀਏ, ਕੋਈ ਇੱਦਾਂ ਦੀਆਂ ਵੀਡੀਓਜ਼ ਵੀ ਆ ਰਹੀਆਂ ਵੀ ਮਾਂ ਪਿਓ ਖੜ੍ਹਾ ਅਤੇ ਕੁੜੀ ਨੂੰ ਬਾਹੋਂ ਫੜ ਕੇ ਜਿਹੜਾ ਉਹ ਆਉਂਦਾ ਹੀਰੋ ਆਉਂਦਾ ਅਤੇ ਕੱਢ ਕੇ ਸਾਹਮਣੇ ਲੈ ਜਾਂਦਾ, ਇਹਦਾ ਆਪਣੇ ਸਮਾਜ ਦੇ ਉੱਪਰ ਆਪਣੀ ਸੁਸਾਇਟੀ ਦੇ ਉੱਪਰ ਕਿਤੇ ਨਾ ਕਿਤੇ ਬਹੁਤ ਬੁਰਾ ਅਸਰ ਪੈ ਰਿਹਾ, ਕਿਉਂਕਿ ਜਿਹੜਾ ਆਪਣਾ ਇਤਿਹਾਸ ਵੇਖੀਏ, ਆਪਣਾ ਕਲਚਰ ਵੇਖੀਏ, ਉਹ ਬੜਾ ਅਮੀਰ ਆ। ਸਾਡਾ ਕਲਚਰ ਅਮੀਰ ਸੀ ਜੀ, ਅਮੀਰ ਰਿਹਾ ਜੀ ਜੀ। ਕਲਚਰ ਵਾਈਜ਼ ਸੱਭਿਆਚਾਰ ਦੀ ਅਗਰ ਗੱਲ ਕਰੀਏ ਤਾਂ ਅਸੀਂ ਬਹੁਤ ਗਰੀਬ ਹੋ ਗਏ ਜੀ। ਅਤੇ ਜਦੋਂ ਜਿਸ ਤਰ੍ਹਾਂ ਦਾ ਅਸਰ ਮੈਂ ਅੱਗੇ ਅਰਜ਼ ਕੀਤੀ, ਗੀਤਾਂ 'ਚ ਜਨ ਜੀਵਨ ਨਜ਼ਰ ਆਉਂਦਾ ਹੁੰਦਾ, ਕਿਸੇ ਵੀ ਫੋਕ ਹੈ ਨਾ ਜਿਹੜਾ ਲੋਕ ਗੀਤ ਹੈ ਜੀ, ਇੱਥੋਂ ਅਸੀਂ ਸੋਚਦੇ ਹਾਂ ਕਿ ਉਹ ਬੰਦੇ ਬੋਲਦੇ ਕਿਵੇਂ ਸੀ, ਬੰਦੇ ਖਾਂਦੇ ਕੀ ਸੀ, ਬੰਦੇ ਪਹਿਨਦੇ ਕਿਹੋ ਜਿਹਾ ਸੀ ਜੀ। ਹੁਣ ਜ਼ਿੰਦਗੀ 'ਚ ਵੀ ਇੰਨੀ ਗਿਰਾਵਟ ਆ ਗਈ ਆ, ਰਿਸ਼ਤਿਆਂ 'ਚ ਇੰਨੀ ਗਿਰਾਵਟ ਆ ਗਈ ਆ, ਜ਼ਿੰਦਗੀ ਦੀ ਤਰਜ਼ ਬਦਲ ਗਈ ਆ, ਲਾਈਫ ਸਟਾਈਲ ਬਦਲ ਗਿਆ, ਇੱਕ ਕੰਪੀਟੀਸ਼ਨ ਦਾ ਯੁੱਗ ਆ, ਹਰ ਬੰਦਾ ਲਸਟ ਦਾ ਗੁਲਾਮ ਹੋ ਗਿਆ, ਜਿੱਥੇ ਲਸਟ ਸ਼ਬਦ ਹੋ ਗਿਆ, ਲਸਟ ਫਾਰ ਮਨੀ, ਲਸਟ ਫਾਰ ਪਾਵਰ, ਲਸਟ ਫਾਰ ਬਾਡੀ, ਜਿੱਥੇ ਲਸਟ ਆ ਗਿਆ ਉੱਥੇ ਸੱਚ ਉੱਡ ਗਿਆ। ਉਹ ਜਦੋਂ ਘਿਨੌਣੀ ਤਸਵੀਰ ਜ਼ਿੰਦਗੀ ਦੀ ਗੀਤਾਂ 'ਚ ਨਜ਼ਰ ਆਉਂਦੀ ਹੈ ਤਾਂ ਫਿਰ ਸ਼ਰਮਸਾਰ ਹੋਈਦਾ ਕਿ ਅਸੀਂ ਕਿੱਥੋਂ ਕਿੱਥੇ ਪਹੁੰਚ ਗਏ। ਉਹ ਜਿਹੜਾ ਗੀਤਾਂ 'ਚ ਆ ਉਹ ਨਾ ਆਵੇ ਤਾਂ ਬਿਹਤਰ ਆ, ਪਰ ਇਹ ਹੈ ਤਲਖ ਹਕੀਕਤ ਕਿ ਜ਼ਿੰਦਗੀ 'ਚ ਹੋ ਰਿਹਾ ਜੋ ਹੁਣ ਪੰਜਾਬ 'ਚ ਉਸ ਤਰ੍ਹਾਂ ਜੀ ਜੀ ਜੀ। ਮੈਂ ਨਹੀਂ ਚਾਹੁੰਦਾ ਉਹ ਗੀਤਾਂ 'ਚ ਆਵੇ, ਕਿਉਂਕਿ ਗੀਤਕਾਰ ਔਰ ਗਵੱਈਏ ਰੋਲ ਮਾਡਲ ਹੁੰਦੇ ਆ, ਬਿਲਕੁਲ ਬਿਲਕੁਲ। ਉਹਨਾਂ ਨੂੰ ਸੁਣ ਕੇ ਬੱਚੇ ਉਸ ਤਰ੍ਹਾਂ ਦਾ ਪਹਿਰਾਵਾ ਪਾਉਂਦੇ, ਉਸ ਤਰ੍ਹਾਂ ਬੋਲਦੇ, ਇਸ ਕਰਕੇ ਚੰਗਾ ਲਿਖਣਾ ਚਾਹੀਦਾ, ਚੰਗਾ ਗਾਉਣਾ ਚਾਹੀਦਾ, ਪਰ ਜੀਵਨ ਵਿੱਚ ਬਹੁਤ ਨਿਘਾਰ ਆ ਗਿਆ ਜੀ ਜੀ। ਅਸੀਂ ਲੋਕ ਉਹ ਅੱਗੇ ਸਾਡੇ ਪਿੰਡ ਦੀ ਮੇਰੇ ਦੇਖਣ ਦੀ ਗੱਲ ਹੈ ਕਿ ਦੋ ਤਿੰਨ ਲਵੇਰੇ ਹੁੰਦੇ ਸੀ ਜਾਂ ਮੱਝ ਜਾਂ ਗਾਂ ਰੱਖੀ ਹੁੰਦੀ ਸੀ, ਉਹਦੇ 'ਚੋਂ ਇੱਕ ਸੂਆ ਜ਼ਰੂਰੀ ਹੁੰਦਾ ਸੀ, ਔਰ ਦੁੱਧ ਮੰਗਣਦੇ ਸੀ ਅਤੇ ਉੱਥੇ ਕਹਿੰਦੇ ਜੈ ਫ੍ਰੀ ਭਰ ਦਿੰਦੇ ਸੀ ਗੜਬੀ, ਕਿਆ ਕਹਿੰਦੇ ਸੀ ਜੈਸਾ ਦੁੱਧ ਵੇਚ ਲਿਆ ਵੈਸਾ ਪੁੱਤ ਵੇਚ ਲਿਆ। ਹੁਣ ਕਿੱਥੇ ਆ ਦੁੱਧ, ਕਿੱਥੇ ਆ ਘਿਓ ਦੇਸੀ, ਹੁਣ ਤਾਂ ਸਾਨੂੰ ਅਸੀਂ ਫਸਲਾਂ ਐਸੀਆਂ ਬੀਜ ਦਿੱਤੀਆਂ, ਸਾਡਾ ਨਾ ਉਹ ਪਾਣੀ ਰਿਹਾ ਨਾ ਉਹ ਧਰਤੀ ਰਹੀ, ਧਰਤੀ ਨੂੰ ਨਾਲੇ ਮਾਂ ਕਹਿੰਦੇ ਹਾਂ। ਜਦੋਂ ਅਸੀਂ ਕੈਮੀਕਲ ਪਾਉਂਦੇ ਹਾਂ, ਖਾਦਾਂ ਪਾਉਂਦੇ ਹਾਂ, ਉਹਦੀ ਹਿੱਕ ਚੀਰ ਕੇ ਜਦੋਂ ਕੋਈ ਫਸਲ ਆਉਂਦੀ ਆ, ਉਹਦੇ ਇਵਜ਼ ਵਿੱਚ ਸਾਨੂੰ ਕੈਂਸਰ ਮਿਲ ਰਿਹਾ ਅਤੇ ਅਨੇਕਾਂ ਬਿਮਾਰੀਆਂ ਮਿਲ ਰਹੀਆਂ। ਕਿਆ ਇਸ ਤੋਂ ਵੱਡੀ ਕੀ ਬਦਕਿਸਮਤੀ ਹੋ ਸਕਦੀ ਕਿ ਇੱਥੋਂ ਹੁਣ ਕੈਂਸਰ ਟ੍ਰੇਨ ਚੱਲਦੀ ਜੀ ਜੀ। ਉਹ ਹੀ ਧਰਤੀ ਆ ਜਿੱਥੇ ਅਸੀਂ, ਮੈਂ ਮੱਝਾਂ ਮੁੱਝਾਂ ਚਾਰਦਾ ਰਿਹਾ ਬਚਪਨ 'ਚ, ਸਾਰੇ ਚਾਰ ਦਿਨ ਦੇ ਸਿਰ ਮਿਲਾ ਜੀ, ਅਤੇ ਮਾਂ ਨੇ ਗੁੱਟੀ ਕਰ ਦੇਣੀ, ਸੁਰਮਾ ਜਾਂ ਪੂਛਾਂ ਵਾਲਾ ਪਾਇਆ ਹੋਣਾ, ਤੇਲ ਜਿਹਾ ਨਾ ਵਾਹਵਾ ਪਿਆ ਆਪਣਾ ਕੰਮ, ਅਤੇ ਅਸੀਂ ਪਜਾਮਾ ਕਮੀਜ਼ ਜਿਹਾ ਪਾ ਕੇ ਭੱਜ ਪੈਣਾ ਮੱਝਾਂ ਦੇ ਮਗਰ। ਇੱਕ ਚਰਾਂਦ ਹੁੰਦੀ ਸੀ, ਨਿਮਾਣ ਉਹਨੂੰ ਕਹਿੰਦੇ ਸੀ ਜੀ, ਸਾਡੇ ਪਿੰਡੋਂ ਬਾਹਰ, ਉੱਥੇ ਹੱਥ ਨਾਲ ਪੱਟ ਕੇ ਅਸੀਂ ਟਿੱਬਿਆਂ 'ਚੋਂ ਪਾਣੀ ਨਿਕਲ ਆਉਂਦਾ ਸੀ। ਹੁਣ
ਬੋਰ ਲਾ ਦੇ ਜੋ ਰਿੰਸ਼ਾ ਕਰੀ ਜਾਂਦੇ, ਪਾਂਡੂ ਹੀ ਨਹੀਂ ਆ ਰਿਹਾ, ਪਾਣੀ ਤਾਂ ਕੀ ਆਉਣਾ, ਪਾਣੀ ਦਾ ਲੈਵਲ ਉੱਥੇ ਚਲੇ ਗਿਆ ਔਰ ਪਾਣੀ ਪੀਣ ਦੇ ਕਾਬਲ ਨਹੀਂ ਰਿਹਾ। ਪਹਿਲਾਂ ਯਾਰ ਦੁੱਧ ਨਹੀਂ ਸੀ ਵੇਚਦੇ, ਹੁਣ ਪਾਣੀ ਮੁਫਤ ਨਹੀਂ ਮਿਲਦਾ, ਮੁੱਲ ਵਾਲਾ ਵੀ ਪਾਣੀ ਪੀਣ ਦੇ ਕਾਬਲ ਨਹੀਂ ਰਿਹਾ। ਅਤੇ ਉਹੋ ਹੀ ਕਲਚਰ ਜਦੋਂ ਗੀਤਾਂ 'ਚ ਮਿਲਣਾ ਸੋਹਣਿਆ, ਸੱਚ ਨੂੰ ਫੇਸ ਕਰੋ, ਜ਼ਿੰਦਗੀ ਨੂੰ ਸੁਧਾਰੋ ਗੀਤ, ਅਤੇ ਗੀਤਕਾਰ ਆਪੇ ਸੁਧਰ ਜਾਣਗੇ। ਜ਼ਿੰਦਗੀ ਵੀ ਤਾਂ ਅਜੀਬੋ ਗਰੀਬ ਹੋ ਗਈ, ਇਸ ਧਰਤੀ ਨੂੰ ਰੱਡੀ ਹੋਣ ਤੋਂ ਬਚਾ ਲਓ, ਕਿਸੇ ਤਰ੍ਹਾਂ ਫਸਲਾਂ ਉਹ ਬੀਜਣੀਆਂ ਸ਼ੁਰੂ ਕਰੋ ਜਿਹਦੇ ਨਾਲ ਫਿਰ ਪਾਣੀ ਦਾ ਲੈਵਲ ਅਪ ਹੋ ਜਾਏ, ਔਰ ਔਰਗੈਨਿਕ ਖੇਤੀ ਕਰਨੀ ਸ਼ੁਰੂ ਕਰੋ, ਘੱਟ ਖਾ ਲਓ ਲੇਕਿਨ ਆਉਣ ਵਾਲੀਆਂ ਨਸਲਾਂ ਨੂੰ ਬਿਮਾਰੀਆਂ ਦੇ ਕੇ ਨਾ ਜਾਓ। ਸੋ ਭਾਅ ਜੀ ਬਹੁਤ ਵਧੀਆ ਤੁਸੀਂ ਵਿਊ ਦਿੱਤਾ, ਜਿਵੇਂ ਕਹਿ ਲਓ ਇੱਕ ਇੱਕ ਗੱਲ ਦੇ ਵਿੱਚ ਤੁਸੀਂ ਜਿਵੇਂ ਕਹਿ ਲਓ ਵੀ ਦੋ, ਜਿਵੇਂ ਕਹਿ ਲਓ ਇੱਕ ਤੀਰ ਨਾਲ ਦੋ ਸ਼ਿਕਾਰ, ਜਿਹਨੂੰ ਆਪਾਂ ਪੰਜਾਬੀ 'ਚ ਕਹਿ ਦਿੰਦੇ ਹਾਂ, ਤੁਸੀਂ ਗਾਇਕੀ ਦੀ ਵੀ ਗੱਲ ਕਰਕੇ ਵਿੱਚ ਵੀ ਇਹ ਵੀ ਇੱਕ ਜ਼ਹਿਰੀਲੀਆਂ ਖਾਦਾਂ ਪੈ ਰਹੀਆਂ ਗਾਇਕੀ ਦੇ ਵਿੱਚ ਵੀ, ਜੇ ਉਹਦੇ ਤੋਂ ਵੀ ਆਪਣੇ ਕਲਚਰ ਨੂੰ ਬਚਾਉਣਾ ਅਤੇ ਉਹਨੂੰ ਵੀ ਸੁਧਾਰੋ, ਅਤੇ ਜੇ ਆਪਣੀਆਂ ਰਿਐਲਿਟੀ ਦੇ ਵਿੱਚ ਵੀ ਜੇ ਆਪਣੀ ਜਿਹੜੀ ਖੁਰਾਕ ਹੈ ਮੈਡੀਸਨ ਆ ਉਹਨੂੰ ਵੀ ਇਹਨਾਂ ਚੀਜ਼ਾਂ ਤੋਂ ਬਚਾਓ। ਅਤੇ ਭਾਅ ਜੀ ਦੂਜਾ ਬੜਾ ਗੰਭੀਰ ਭੁੱਖ ਨੰਗ ਨਾਲ ਘੁਲਦਾ, ਜੀ ਜੀ, ਉਹ ਵਿਦੇਸ਼ ਵਿੱਚ ਜਾਂਦਾ ਰੋਜ਼ੀ ਰੋਟੀ ਦੀ ਤਲਾਸ਼ ਵਿੱਚ, ਜਿਹਦਾ 100-200 ਏਕੜ ਇੱਥੇ ਰੂਹ ਨਾਲ ਖੇਤੀਬਾੜੀ ਕਰੇ, ਜਿਹਦੀ ਇੰਡਸਟਰੀ ਚੱਲਦੀ ਇੱਥੇ ਚਲਾਵੇ, ਔਰ ਉੱਥੋਂ ਔਰਗੈਨਿਕ ਖੇਤੀ ਕਰੇ, ਕੋਈ ਫੁੱਲ ਫਲ ਬੀਜੇ, ਕੋਈ ਹੋਰ ਅੱਛੀਆਂ ਚੀਜ਼ਾਂ। ਅੱਗੇ ਮੈਂ ਪਿੰਡੋਂ ਇੱਕ ਖੂਹ ਸੀ ਸਾਡੇ ਸਰਦਾਰਾਂ ਦਾ, ਉੱਥੇ ਜਾਣਾ ਅਤੇ ਰਸਤੇ ਦੇ ਵਿੱਚ ਸਾਨੂੰ ਆੜੂ, ਜਾਮਣਾ, ਫਾਲਸੇ, ਅੰਜੀਲ, ਅੰਬ, ਜਾਮਣਾ, ਜਾਮਣ ਨੂੰ ਇੱਦਾਂ ਹਲੂਣਾ ਦੇਣਾ ਅਤੇ ਝੋਲੀ ਭਰ ਲੈਣੀ, ਮੁਫਤ ਮਿਲਦੇ ਸੀ ਇਹੋ, ਮੁਫਤ ਖਾਣ ਲਈ। ਕਿਆ ਬਾਤ, ਗੁੜ ਗੁੜ ਕੱਢਦੇ ਹੋਣਾ ਲੋਕਾਂ ਨੇ, ਪਾਤਾ ਅਤੇ ਪਾਈ ਹੋਈ ਅਤੇ ਗੁੜ ਨਿਕਲਣਾ, ਉਹ ਕਾਕਾ ਇੱਧਰ ਆ ਪੱਤਾ ਤੋੜ ਕੇ ਲਿਆ ਆਪਣੇ ਕੇਲੇ ਜਦ ਉਹਦੇ 'ਤੇ ਤੱਤਾ ਤੱਤਾ ਗੁੜ ਖਾਣਾ। ਯਾਰ ਅਸੀਂ ਕਿੱਥੋਂ ਕਿੱਥੇ ਆ ਗਏ, ਅਸੀਂ ਕਿੱਥੇ ਚਲੇ ਗਏ, ਸਾਨੂੰ ਕਿਹਦੀ ਨਜ਼ਰ ਲੱਗ ਗਈ, ਅਸੀਂ ਚਿੱਟਿਆਂ ਦੇ ਪੈਰਾਂ ਨਾਲ, ਸਨੈਕਾਂ ਦੇ, ਇੰਜੈਕਸ਼ਨਾਂ ਦੇ ਯਾਨੀ ਗੁਲਾਮ ਹੋ ਗਏ। ਉਹ ਧਰਤੀ ਹੈ ਜਿੱਥੇ ਕਿਹਾ ਗਿਆ ਸੀ ਨਾਮ ਖੁਮਾਰੀ ਨਾਨਕਾ ਚੜੀ ਰਹੇ ਚੜੀ ਰਹੇ ਨੇ। ਇੱਥੇ ਤਾਂ ਸੂਫੀ ਕਹਿੰਦੇ ਸੀ ਕਿ ਨਾ ਮੈਂ ਮਸਤ ਹੂੰ ਨਾ ਹੂੰ ਸ਼ਰਾਬੀ, ਮੁਝੇ ਮੈਂ ਕਦੇ ਕੀ ਖਬਰ ਨਹੀਂ, ਤੇਰੇ ਨਾਮ ਨੇ ਉਹ ਨਸ਼ਾ ਦਿਆ ਮੁਝੇ ਹਰ ਨਸ਼ੇ ਸੇ ਬਚਾ। ਕਿਹਦੀ ਨਜ਼ਰ ਲੱਗ ਗਈ ਇਸ ਪੰਜਾਬ ਦੀ ਧਰਤੀ ਨੂੰ ਕਿ ਸਾਰੇ ਬੱਚੇ ਵਿਚਾਰੇ ਯਾਨੀ ਐਡਿਕਟਡ ਹੋ ਰਹੇ ਆ, ਅਨਇੰਪਲੋਇਮੈਂਟ ਬਹੁਤ ਆ, ਪੋਲੀਟੀਸ਼ੀਅਨ ਕੋਈ ਸੰਜੀਦਾ ਹੈ ਨਹੀਂ ਗਾ, ਅਤੇ ਝੂਠੇ ਲਾਰੇ ਲਾ ਕੇ ਉੱਤਰ ਕਾਂਟੋ ਮੈਂ ਚੜ੍ਹਾਂ ਵਾਲੀ ਗੱਲ ਹੈ। ਜੀ ਮੈਂ ਹੁਣ ਜ਼ਿਆਦਾ ਬੋਲੂੰਗਾ ਮੈਨੂੰ ਪਾਰਟੀਆਂ ਕੱਢ ਕੁੱਢ ਦਿੰਦੀਆਂ, ਨਹੀਂ ਇਸ ਵਾਰੀ ਚੋਪੀ ਠੀਕ। ਜਿਵੇਂ ਕਹਿੰਦੇ ਨਾ ਸੱਤ ਪਾਰਟੀ ਖਰੇ ਕੋਈ ਬਚੀ, ਕਹਿੰਦੇ ਜੀ ਸੱਚ ਕੌੜਾ ਹੁੰਦਾ, ਸੱਚ ਕਿਸੇ ਕਿਸੇ ਨੂੰ ਹਜਮ ਹੁੰਦਾ। ਅਤੇ ਦੂਜਾ ਭਾਅ ਜੀ ਇੱਕ ਮਸਲਾ ਇਸ ਟਾਈਮ ਪੰਜਾਬ ਦੇ ਵਿੱਚ ਜਿਹੜਾ ਇੱਕ ਬੜਾ ਗੰਭੀਰ ਮਸਲਾ ਚੱਲ ਰਿਹਾ, ਤੁਹਾਨੂੰ ਵੀ ਪਤਾ ਆਪਣੀ ਪੰਜਾਬੀ ਮਾਂ ਬੋਲੀ ਦਾ, ਕਹਿੰਦੇ ਇੱਕ ਆਪਾਂ ਨੂੰ ਜਨਮ ਦੇਣ ਵਾਲੀ ਮਾਂ, ਇੱਕ ਆਪਣੀ ਪੰਜਾਬੀ ਮਾਂ, ਪੰਜਾਬੀ ਮਾਂ ਬੋਲੀ ਆਪਣੀ, ਇਹਨੂੰ ਵੀ ਅੱਜ ਕੱਲ੍ਹ ਬੜਾ ਹੀ ਇਹਨੂੰ ਇਗਨੋਰ ਕੀਤਾ ਜਾ ਰਿਹਾ। ਜੇ ਸਕੂਲਾਂ ਦੀ ਗੱਲ ਲੈ ਲਓ, ਸਕੂਲਾਂ 'ਚ ਵੀ ਬੈਨ ਕੀਤਾ ਹੀ ਹੋਈ ਹੈ, ਔਰ ਤੁਸੀਂ ਜ਼ਿਆਦਾ ATM 'ਚ ਦੇਖੋਗੇ ਨਾ ਤੁਸੀਂ, ਉਹਨਾਂ 'ਚ ਵੀ ਆਪਣੀ ਪੰਜਾਬੀ ਨਹੀਂ ਹੈਗੀ, ਤਾਮਿਲ ਮਰਾਠੀ ਹੁੰਦੀ ਹੈ ਜਾਂ ਹਿੰਦੀ ਜਾਂ ਅੰਗਰੇਜ਼ੀ, ਬੋਰਡਾਂ 'ਤੇ ਵੇਖ ਲਓ, ਜਾਂ ਘਰਾਂ 'ਚ ਵੀ ਆਪਣੇ ਲੋਕ ਨਾ ਜਾਣ ਕੇ ਟਾਵਰ ਬਣਾਉਣ ਦੇ ਮਾਰੇ, ਆਪਣੀ ਚੰਗੀਆਂ ਭਲੀਆਂ ਪੰਜਾਬੀ ਫੈਮਲੀਆਂ ਜਿਹੜੀਆਂ ਉਹ ਹਿੰਦੀ ਅੰਗਰੇਜ਼ੀ ਨੂੰ ਜ਼ਿਆਦਾ ਮਤਲਬ ਕਿ ਇਹ ਉਹਦੇ ਵੱਲ ਤਾਂ ਟਾਵਰ ਬਣਾ ਰਹੇ ਨੇ, ਪਰ ਇਹ ਨਹੀਂ ਪਤਾ ਕਿ ਆਪਣੀ ਜੜ੍ਹ ਖਤਮ ਕਰ ਲਏ। ਉਹਦੇ ਬਾਰੇ ਮੈਂ ਤੁਹਾਡੇ ਵਿਊ ਲੈਣੇ ਚਾਹਾਂਗਾ। ਉਹਦੇ ਬਾਰੇ ਦੇਖੋ, ਮੈਂ ਇੱਕ ਕਿਤਾਬ ਪੜ੍ਹੀ ਸੀ, ਉਹਦੇ ਤੋਂ ਬਿਹਤਰ ਮੈਂ ਗੱਲ ਅਜੇ ਪੜ੍ਹ ਨਹੀਂ ਸਕਿਆ। ਜੀ ਜੀ, ਉਹ ਕਿਤਾਬ ਦਾ ਨਾਂ ਸੀ ਮੇਰਾ ਦਾਗਿਸਤਾਨ। ਜੀ ਜੀ, ਰਸੂਲ ਹਮਜ਼ਾ ਤੋਪ ਸਾਹਿਬ ਨੇ ਲਿਖੀ ਸੀ, ਪੰਜਾਬੀ 'ਚ ਮੈਂ ਪੜ੍ਹੀ ਸੀ। ਜੀ, ਉਹਦੇ ਵਿੱਚ ਉਹ ਬੰਦਾ ਕਹਿੰਦਾ ਕਿ ਜੇ ਕਿਸੇ ਨੂੰ ਦੁਆ ਦੇਣੀ ਹੋਵੇ, ਅਸੀਸ ਦੇਣੀ ਹੋਵੇ, ਜੀ ਜੀ, ਤਾਂ ਕਹਿਣਾ ਚਾਹੀਦਾ ਜਾ ਤੇਰੀ ਉਮਰ ਲੋਕ ਗੀਤ ਜਿੰਨੀ ਲੰਬੀ ਹੈ, ਤੇਰੀ ਉਮਰ ਲੋਕ ਗੀਤ ਜਿੰਨੀ ਲੰਬੀ। ਅਤੇ ਜੇ ਕਿਸੇ ਨੂੰ ਬਦ ਦੁਆ ਦੇਣੀ ਹੋਵੇ, ਕਿਸੇ ਨੂੰ ਗਾਲ ਕੱਢਣੀ ਹੋਵੇ, ਇਸ ਤੋਂ ਨਾ ਬੁਰੀ ਗਾਲ ਆ ਨਾ ਬਦ ਦੁਆ, ਕਹਿਣਾ ਚਾਹੀਦਾ ਜਾ ਤੈਨੂੰ ਤੇਰੀ ਮਾਂ ਬੋਲੀ ਭੁੱਲ ਜਾ। ਹੋਏ ਹੋਏ, ਮੈਂ ਬ੍ਰਦਰ ਗੁਜਰਾਤ ਤੋਂ ਆਇਆ, ਹੁਣ ਉੱਥੇ ਇਲੈਕਸ਼ਨ ਉਲੈਕਸ਼ਨ ਚੱਲਦੇ ਸੀ, ਮੈਂ ਵੀ ਬੋਲਦਾ ਬੋਲਦਾ ਨਾ ਮਾਈਕ 'ਚ, ਜੀ ਮੈਂ ਪੜ੍ਹ ਜਦੋਂ ਜਾਂਦਾ ਸੀ ਬਾਈ ਰੋਡ, ਸਭ ਤੋਂ ਪਹਿਲਾਂ ਗੁਜਰਾਤੀ ਵਿੱਚ ਸਾਈਨ ਬੋਰਡ ਲਿਖਿਆ ਹੁੰਦਾ ਸੀ, ਫਿਰ ਅੰਗਰੇਜ਼ੀ ਅੰਗਰੇਜ਼ੀ 'ਚ ਲਿਖਦੇ ਸੀ। ਸਾਡੇ ਪੰਜਾਬ ਵਿੱਚ ਅਸੀਂ ਸੈਲਫ ਪ੍ਰੇਜ਼ ਬਹੁਤ, ਆਪਣੀ ਤਾਰੀਫ ਆਪ ਹੀ ਕਰਨ ਵਾਲੇ ਕੌਮ ਹੈ, ਅਤੇ ਅਸੀਂ ਅਨੈਲਿਸਿਸ ਨਹੀਂ ਕਰਦੇ ਇੱਥੇ। ਮੈਂ ਨਹੀਂ ਕਹਿੰਦਾ ਕੋਈ ਜ਼ਬਾਨ ਬੁਰੀ ਹੈ, ਲੇਕਿਨ ਇੱਥੇ ਪੰਜਾਬੀ ਲਈ ਫਾਈਟ ਦੋ ਚਾਰ ਰਾਈਟਰ ਤਾਂ ਕਰਦੇ ਨੇ, ਜੇ ਦੋ ਚਾਰ ਬੰਦੇ ਇਕੱਠੇ ਹੋ ਕੇ ਵਿਚਾਰੇ ਮਾਰਚ ਮੂਰਚ ਕੱਢਦੇ ਆ, ਲਿਖਾਰੀ ਸਭਾ ਕਰ ਦਿੰਦੀ ਹੋਏਗੀ, ਫਾਰਮੈਲਿਟੀ ਕਰਦੀ ਜਾਂ ਦਿਲੋਂ ਕਰਦੀ ਹੈ, ਜੋ ਵੀ ਕਰਦੀ ਕਰਦੀ ਤਾਂ ਹੈ ਜੀ ਜੀ, ਲੇਕਿਨ ਜਿੰਨੀ ਦੇਰ ਪੋਲੀਟੀਸ਼ੀਅਨ
जिन्नी देर रूलर इमानदारी नाल अपनी धरती नूं अपनी बोली नूं ते अपने आवाम नूं प्यार नहीं करता उन्नी देर असी हौली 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 असी गिरावट वल जा रहे हैं, अपना कल्चर का बेड़ा गर्क कर रहे हैं। इस जुबान नूं जिहड़ी गुरु नानक साहब की जुबान है, बाबा बुल्ले शाह की जुबान है, जिहड़ी प्रोफेसर पूरन सिंह जी की जुबान है, प्रोफेसर मोहन सिंह की जुबान, अमृता प्रीतम, शिव कुमार बटालवी वर्गियां हस्तियां दी जुबान है, उन्हूं तां असीं भुलदे हां। जिहनूं अंग्रेजी ना बोलनी आवे उह बंदा ही नहीं उहनूं समझदे। पहली गल मैं कहिंदा अंग्रेजी बोलनी चाहीदी है, अंग्रेजी आउणी चाहीदी है, हिंदी भी आउणी चाहीदी है, हर जुबान सिखो। लेकिन जिहड़ा मां बोली भुल जांदा उहदे तों वड्डा अकिरत कण कोई नहीं, तां अकिरत कण नूं माफ़ी नहीं जो मिलदी। इस करके अजे भी मौका है, सुधर जाओ, कसमां पाओ, अपने बच्चों नूं पंजाबी बोलन ते लाओ, हीन भावना नूं खत्म करो, अपनी जुबान नूं मुहब्बत करो, तां ही असीं पंजाबी, नहीं तां कादे पंजाबी। बिल्कुल, वो कहिंदे ना वी लख पहरावा पाया होवे, कई वारी आपां पूरे पंजाबी गैटअप चा सामने वाला बंदा ये वेखदा वी पंजाबी बंदा पंजाबी च गल करेगा, और जद जाके उहदे कोल आपां टावर मारदे मारे आपां अंग्रेजी च गल करदे हां जां हिंदी च गल करदे हां, वो बंदा कहूगा यार तू किहड़े पासों पंजाबी आं, तू तां तैनूं तां पंजाबी नहीं आउंदी। इह हुण चैनल पर है टोरंटो। जी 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 जी, उत्थे इक लड़का हुण यंग जिहा मुंडा अपोजिशन दा लीडर बणिया, बड़ा सोहणा उहदा पहरावा, जिस नाम नहीं मैनूं पता, भुल गया जी, जगमीत सिंह, सरदार जगमीत सिंह, जगमीत सिंह। ਉਹਨੇ ਉਹਦੀ ਗੱਲਬਾਤ ਜਦੋਂ ਮੈਂ ਸੁਣੀ, ਉਹਨੇ ਕਿਹਾ ਪਹਿਲਾਂ ਮੇਰੇ ਪੱਗ 'ਤੇ, ਫਿਰ ਮੇਰੇ ਬੂਟਾਂ 'ਤੇ, ਫਿਰ ਪਹਿਰਾਵੇ 'ਤੇ, ਨਾਂ 'ਤੇ ਵੀ ਕਹਿੰਦੇ ਸੀ ਕਿ ਜੈਗ ਰੱਖ ਲਾ ਜਾਂ ਟੈਰੀ ਰੱਖ ਲਾ ਆਪਣਾ ਨਾਂ। ਕਹਿੰਦਾ ਮੈਂ ਉਹੀ ਨਾਂ ਰੱਖਿਆ, ਉਹੀ ਪਹਿਰਾਵਾ ਪਾਇਆ, ਉਸੇ ਤਰ੍ਹਾਂ ਦੀ ਪਗੜੀ ਬੰਨੀ, ਅੱਜ ਬੰਦਾ ਕਿੱਥੋਂ ਕਿੱਥੇ ਪਹੁੰਚ ਗਿਆ, ਕਿੱਡੀ ਵੱਡੀ ਗੱਲ ਹੈ। ਬਿਲਕੁਲ, ਸੋ ਇਸ ਕਰਕੇ ਆਪਣਾ ਮੂਲ, ਆਪਣਾ ਪਹਿਰਾਵਾ, ਆਪਣੀ ਜ਼ੁਬਾਨ ਨਹੀਂ ਭੁੱਲਣੀ ਚਾਹੀਦੀ। ਮੇਰੇ ਹਿਸਾਬ ਨਾਲ ਤਾਂ ਇਹ ਬਹੁਤ ਬਦਕਿਸਮਤੀ ਦੇ ਦੌਰ 'ਚੋਂ ਗੁਜ਼ਰ ਰਹੇ ਹਾਂ। ਜੀ ਜੀ, ਅਤੇ ਜਿਵੇਂ ਤੁਸੀਂ ਭਾਅ ਜੀ ਬੜੇ ਸੋਹਣੇ ਅੱਛੇ ਪੰਜਾਬੀ ਮਾਂ ਬੋਲੀ ਪ੍ਰਤੀ ਵੀ ਜਿਵੇਂ ਕਹਿ ਲਓ, ਜਿਹੜੇ ਜਿਹੜਾ ਦਰਦ ਹੁੰਦਾ ਨਾ ਦਿਲ ਦੇ ਵਿੱਚ, ਹੁਣ ਮੈਂ ਕਿਤੇ ਨਾ ਕਿਤੇ ਨੋਟ ਕਰ ਰਿਹਾ ਸੀ, ਤੁਸੀਂ ਪਹਿਲਾਂ ਆਪਣੀ ਅੱਜ ਦੀ ਜਨਰੇਸ਼ਨ ਦੀ ਗੱਲ ਕੀਤੀ, ਪੰਜਾਬੀ ਮਾਂ ਬੋਲੀ ਦੀ ਗੱਲ ਕੀਤੀ, ਹੁਣ ਜਾਂ ਮੈਨੂੰ ਡਾਊਟ ਹੈ ਜਾਂ ਤੁਸੀਂ ਥੋੜ੍ਹਾ ਜਿਹਾ ਇਮੋਸ਼ਨਲੀ ਜਿਹੇ ਵੀ ਹੋ ਗਏ ਸੀ, ਔਰ ਜਿਹੜਾ ਇੱਕ ਦਰਦ ਜਿਹੜਾ ਥੋੜ੍ਹਾ ਜਿਹਾ ਜਿਵੇਂ ਕਹਿ ਲਓ ਵੀ ਆਉਣਾ, ਜਿਹਦੇ ਜਿਵੇਂ ਬਾਕੀ ਜਿਹਨੇ ਹੰਢਾਈਆਂ ਆਉਣਾ ਜਾਂ ਜਿਹੜੀ ਉਹ ਦੌਰ 'ਚ ਨਿਕਲਿਆ ਹੋਵੇ, ਜਿੱਦਾਂ ਤੁਸੀਂ ਪਿੰਡ ਦੀ ਗੱਲ ਸੁਣਾ ਰਹੇ ਸੀ ਵੀ ਉਹ ਜਿਹੜੇ ਉਹ ਗੁੜ ਉਵੇਂ ਕੱਢ ਕੇ ਹੱਥ 'ਤੇ ਰੱਖ ਲੈਣਾ, ਉਹਦੇ ਪੱਤੇ 'ਤੇ ਰੱਖ ਲੈਣਾ, ਉਹ ਚੀਜ਼ਾਂ ਇੱਕੋ ਦਮ ਹੀ ਖਤਮ ਹੋ ਗਈਆਂ, ਦੌਰ ਕਿੱਧਰ ਦਾ ਕਿੱਧਰ ਜਾ ਰਿਹਾ। ਗੱਲ ਵੀ ਨਹੀਂ ਬੁਲਾਉਂਦਾ ਪਿੰਡ ਗਿਆਂ ਨੂੰ, ਮੈਂ ਇੱਥੇ ਗਿਆ ਸੀ ਆਪਣਾ ਸ਼ਹਿਰ ਜਦੋਂ ਨਵਾਂ ਨਵਾਂ ਆਇਆ, ਅਤੇ ਸਾਡੇ ਸ਼ਹਿਰ ਹੀ ਨਾਲ ਦੇ ਗਵਾਂਢੀਆਂ ਨੇ ਲੋਹੜੀ ਢੋਲ ਢੋਲ ਜਾਂ ਡੀਜੇ ਦੂਜੇ ਲਾਇਆ, ਮੈਂ ਕਿਹਾ ਇਹਨਾਂ ਨੂੰ ਕੀ ਪਤਾ ਲੋਹੜੀ ਕੀ ਹੁੰਦੀ ਹੈ। ਜੀ, ਉਦੋਂ ਗੱਡੀ ਆਪ ਹੀ ਚਲਾ ਚਲੋ ਕੇ ਚਲ ਜਾਈਦਾ ਸੀ, ਹੁਣ ਵੀ ਮੇਰਾ ਜਦੋਂ ਸੂਤ ਲੱਗੇ ਮੈਂ ਆਪਣਾ ਕੰਮ ਆਪ ਹੀ ਕਰਦਾ, ਜਦੋਂ ਈਜ਼ੀ ਫੀਲ ਕਰਦਾ। ਜੀ ਜੀ, ਮੈਂ ਕਿਹਾ ਮੁੰਡਾ ਮੇਰਾ ਬੇਟਾ ਇੱਕੋ ਹੀ ਸੀ ਨਵਰਾਜ ਵੱਡਾ, ਮੈਂ ਉਹਨੂੰ ਚੁੱਕਿਆ, ਮੈਂ ਕਿਹਾ ਮੈਂ ਤਾਂ ਨਹੀਂ ਰਹੀ ਲੋਹੜੀ, ਆਪਣੇ ਪਿੰਡ ਚੱਲਦੇ ਆ। ਅੱਛਾ ਜੀ, ਪਿੰਡ ਗਿਆ ਮੈਂ ਸੋਚਿਆ ਉਸੇ ਤਰ੍ਹਾਂ ਧੂਣਾ ਲੱਗਾ ਹੋਏਗਾ, ਰੇੜੀਆਂ ਰੂੜੀਆਂ ਖਾਂਦੇ ਹੋਣਗੇ, ਗੱਪ ਸ਼ੱਪ ਲਾਉਂਦੇ ਹੋਣਗੇ, ਪਿੰਡ ਇੱਦਾਂ ਸੁੱਤਾ ਹੈ ਜਿੱਦਾਂ ਸੁਸਰੀਆਂ ਨੂੰ ਸੌ ਜਾਂਦਾ, ਡੇਸ਼ਨ ਟੀਨੇ ਲੱਗੇ ਹੋਏ ਆ ਪਿੰਡਾਂ 'ਚ, ਬੁਰੀ ਹਾਲਤ ਹੈ, ਕੋਈ ਉਹਨੂੰ ਨਾ ਲੋਹੜੀ ਉੱਦਾਂ ਮਨਾਉਂਦੇ ਨਾ ਦੀਵਾਲੀ ਉੱਦਾਂ ਮਨਾਉਂਦੇ ਆ, ਇੱਕ ਖਾਸ ਤਰ੍ਹਾਂ ਦਾ ਪ੍ਰਦੂਸ਼ਣ ਜਿਹਾ ਫੈਲਾ ਕੇ ਸੈਲੀਬ੍ਰੇਟ ਕਰ ਲੈਂਦੇ ਆ। ਉਹ ਦੀਵਾਲੀ ਮੈਂ ਕਿੱਦਾਂ ਭੁੱਲ ਸਕਦਾ, ਘਰ ਕੱਚੇ ਹੁੰਦੇ ਸੀ ਲੇਕਿਨ ਪੂਰਾ ਕੋਠਾ ਬਨੇਰੇ ਭਰੇ ਹੁੰਦੇ ਸੀ ਮਿੱਟੀ ਦੇ ਦੀਵਿਆਂ, ਕੋਠੇ 'ਤੇ ਜਦੋਂ ਮੈਂ ਚੜ੍ਹ ਜਾਣਾ, ਹੁਣ ਜੰਨਤ ਜੁੰਨਤ ਦੀਆਂ ਗੱਲਾਂ ਸੁਣਦੇ ਹਾਂ, ਮੈਂ ਸੋਚਦਾ ਨਾ ਉਹ ਜੰਨਤ ਸੀ, ਸਾਡੀ ਜੰਨਤ ਖੋਲੀ ਹੈ, ਸਾਡਾ ਸਵਰਗ ਖੋਲਿਆ, ਅਸੀਂ ਆਪ ਹੀ ਯਾਨੀ ਇਹ ਦੇ ਰਹੇ ਹਾਂ, ਆਪ ਹੀ ਗੁਲਾਮ ਹੋ ਰਹੇ ਹਾਂ, ਉੱਦਾਂ ਅਸੀਂ ਐਡੇ ਗੈਰਤਮੰਦ ਬਾਪ ਦੇ ਬੇਟੇ ਹਾਂ ਜਿਨ੍ਹਾਂ ਨੇ ਸਾਡਾ ਕਰਕੇ ਸਰਬੰਸ ਵਾਰ ਦਿੱਤਾ, ਅਤੇ ਅਸੀਂ ਪੈਸੇ ਲਈ ਅਤੇ ਸ਼ੋਹਰਤ ਲਈ ਅਤੇ ਪਾਵਰ ਲਈ ਹਰ ਤਰ੍ਹਾਂ ਦੀਆਂ ਕਦਰੋਂ ਕੀਮਤਾਂ ਕੁਰਬਾਨ ਕਰ ਰਹੇ ਹਾਂ। ਅਜੇ ਵੀ ਗੁਰੂ ਸਾਹਿਬ ਨੇ, ਗੁਰੂ ਗ੍ਰੰਥ ਸਾਹਿਬ ਸਾਰੇ ਧਰਮਾਂ ਦਾ ਨਿਚੋੜ ਹੈ, ਜਿਹੜੀ ਗੱਲ ਦਾ ਜਵਾਬ ਨਹੀਂ ਮਿਲਦਾ ਉਹਦੇ 'ਚ ਲੱਭ ਲਓ, ਅਤੇ ਜੇ ਉਹਦੇ 'ਤੇ ਚੱਲ ਪਈਏ ਤਾਂ ਫਿਰ ਪੰਜਾਬ ਆ। ਇਸੇ ਤਰ੍ਹਾਂ ਮੇਰਾ ਖਿਆਲ ਜਿੰਨੇ ਵੀ ਰੂਹਾਨੀ ਰਹਿਬਰ ਆਏ ਉਹਨਾਂ ਨੇ ਇਹੀ ਸਮਝਾਇਆ ਕਿ ਜਿੱਥੇ ਰਹੀਏ ਉਹਦੀ ਖੈਰ ਮਨਾਈ, ਬਿਲਕੁਲ ਸਭ ਤੋਂ ਪਹਿਲਾਂ ਉਸ ਜ਼ੁਬਾਨ ਨੂੰ ਪਿਆਰ ਕਰੀਏ। ਜੀ ਜੀ, ਭਾਅ ਜੀ ਜਿਵੇਂ ਕਹਿ ਲਓ ਵੀ ਆਪਣੇ ਕੋਲ ਜਿਹੜਾ ਸਮਾਂ ਨਾ ਉਹ ਬੜਾ ਸੀਮਤ ਆ,
ਤੇ ਜੇ ਗੱਲਾਂ ਬਾਤਾਂ ਦੀ ਤੁਹਾਡੀ ਜਰਨੀ ਦੀਆਂ ਗੱਲਾਂ ਆਪਾਂ ਬਹੁਤ ਸਾਰੀਆਂ ਕੀਤੀਆਂ, ਜੇ ਸਾਰੀਆਂ ਆਪਾਂ ਗੱਲਾਂ ਕਰੀਏ ਤੁਹਾਡੇ ਨਾਲ ਗੱਲਾਂ ਕਰਨ ਨੂੰ ਮੇਰਾ ਬੜਾ ਦਿਲ ਕਰਦਾ ਕਿ ਆਪਾਂ ਕਰੀ ਜਾਈਏ ਕਿਉਂਕਿ ਮੈਨੂੰ ਸੱਚੀ ਮੈਨੂੰ ਬੜਾ ਮਜ਼ਾ ਆ ਰਿਹਾ, ਦਰਸ਼ਕਾਂ ਨੂੰ ਵੀ ਮਜ਼ਾ ਆ ਰਿਹਾ ਹੋਊਗਾ। ਪਰ ਇੱਕ ਜਿਹੜੀ ਬੜੀ ਇੱਕ ਜ਼ਰੂਰੀ ਗੱਲ ਹੁੰਦੀ ਆ ਲਾਸਟ ਦੇ ਵਿੱਚ, ਕਿਉਂਕਿ ਫਿਰ ਉਹੀ ਗੱਲ ਆ ਗਈ ਕਿਉਂਕਿ ਤੁਸੀਂ ਇੱਕ ਬੜੇ ਰੋਲ ਮਾਡਲ ਹੋ ਆਪਣੇ ਆਪਣੇ ਪੰਜਾਬ ਪੰਜਾਬੀਅਤ ਦੇ, ਅਤੇ ਇੱਕ ਜਾਂਦੇ ਜਾਂਦੇ ਆਪਣੇ ਪੰਜਾਬੀਆਂ ਲਈ ਆਪਣੇ ਲੋਕਾਂ ਦੇ ਲਈ ਇੱਕ ਮੈਸੇਜ ਤੁਸੀਂ ਜ਼ਰੂਰ ਦੇ ਕੇ ਜਾਓ। ਮੇਰਾ ਮੈਸੇਜ ਇਹੀ ਹੈ ਕਿ ਪੰਜਾਬ ਨੂੰ ਬਹਾਲ ਕਰੋ, ਪੰਜਾਬੀਅਤ ਨੂੰ ਤਿਆਰ ਕਰੋ, ਅਤੇ ਬਾਕੀ ਇਹ ਆ ਕਿ ਸਾਰੇ ਬੱਚਿਆਂ ਲਈ ਜਿਹੜੇ ਨਵਾਂ ਗਾਉਂਦੇ ਨੇ ਉਹਨਾਂ ਲਈ ਮੇਰੀਆਂ ਸ਼ੁਭਕਾਮਨਾਵਾਂ। ਬਹੁਤ ਸੋਹਣਾ ਕੰਮ ਕਰਦੇ ਹੋ, ਹੋਰ ਅੱਛਾ ਕਰੋ। ਮੇਰੇ ਤੁਹਾਡੇ ਭਤੀਜੇ ਜਾਂ ਭਰਾ ਦੋ ਬੇਟੇ ਆ ਮੇਰੇ, ਨਵਰਾਜ ਹੰਸ ਯੁਵਰਾਜ ਹੰਸ, ਉਹਨਾਂ ਨੂੰ ਵੀ ਮੈਂ ਇਹੀ ਕਹਿੰਦਾ ਰਹਿੰਦਾ ਕਿ ਐਸਾ ਹੀ ਕੰਮ ਕਰੋ ਜਿਹਦੇ ਨਾਲ ਤੁਹਾਡਾ ਪਰਿਵਾਰ ਅਤੇ ਪੰਜਾਬ ਫਖਰ ਕਰੇ। ਜਿਸ ਤਰ੍ਹਾਂ ਮੇਰੇ ਬੇਟੇ ਨੇ, ਉਸੇ ਤਰ੍ਹਾਂ ਬਾਕੀ ਜਿਹੜੇ ਆਰਟਿਸਟ ਆ ਮੇਰੇ ਬੇਟਿਆਂ ਵਾਂਗ ਜਾਂ ਛੋਟੇ ਭਰਾਵਾਂ ਵਾਂਗ, ਬਾਕੀ ਪੰਜਾਬੀ ਜਿੱਥੇ ਵੀ ਆ ਉਹ ਚੜ੍ਹਦੀ ਕਲਾ 'ਚ ਰਹਿਣ, ਲੇਕਿਨ ਆਪਣਾ ਮੂਲ ਆਪਣਾ ਪਿਛੋਕੜ ਆਪਣੀ ਜ਼ੁਬਾਨ ਨਾ ਭੁੱਲੋ। ਕਿਆ ਬਾਤ ਹੈ, ਕਿਆ ਬਾਤ ਹੈ। ਸੋ ਬਹੁਤ ਵਧੀਆ ਭਾਈ ਤੁਸੀਂ ਮੈਸੇਜ ਅਖੀਰ ਦੇ ਵਿੱਚ ਦਿੱਤਾ ਆਪਣੇ ਪੰਜਾਬ ਪੰਜਾਬੀ ਅਤੇ ਆਪਣੇ ਪੰਜਾਬੀ ਵੀਰਾਂ ਦੇ ਨਾਂ 'ਤੇ। ਸੋ ਭਾਅ ਜੀ ਬਹੁਤ ਵਧੀਆ ਲੱਗਾ ਸਾਨੂੰ ਭਾਈ ਤੁਹਾਡੇ ਨਾਲ ਗੱਲਬਾਤ ਕਰਕੇ, ਅਤੇ TV16 ਟੋਰਾਂਟੋ 'ਤੇ ਗੱਲਬਾਤ ਕਰਕੇ ਤੁਹਾਨੂੰ ਪਤਾ ਲੱਗਿਆ। TV16 ਟੋਰਾਂਟੋ ਦਾ ਪ੍ਰੋਗਰਾਮ ਸਫ਼ਰ, ਮੈਨੂੰ ਤੁਸੀਂ ਬਹੁਤ ਅੱਛੇ ਐਂਕਰ ਹੋ ਮੇਰੇ ਦੋਸਤ, ਤੁਸੀਂ ਜਿੰਨਾ ਬੇਸਾਖਤਾ ਬੇਝਿਜਕ ਵਿਦਆਊਟ ਐਜੀਟੇਸ਼ਨ ਸਵਾਲ ਕੀਤੇ, ਮੈਂ ਵੀ ਕੋਸ਼ਿਸ਼ ਕੀਤੀ ਹੈ, ਮੇਰੀ ਨੇਚਰ ਵੀ ਹੋਈ ਹੈ, ਜਿਹੜੀ ਗੱਲ ਕੁੰਡੀ ਲਾ ਕੇ ਮੈਂ ਕਰਦਾ ਉਹ ਮੀਡੀਆ 'ਚ ਵੀ ਉਸੇ ਤਰ੍ਹਾਂ ਕਰ ਦਿੰਦਾ ਨੇਚਰ। ਅਗਰ ਕੋਈ ਗਲਤੀ ਹੋ ਗਈ ਹੋਵੇ ਦਸਤਾ ਮਾਫ਼ੀ। ਮੈਂ TV16 ਦਾ ਬਹੁਤ ਸ਼ੁਕਰਗੁਜ਼ਾਰ ਹਾਂ। ਸਫ਼ਰ ਦੇ ਹਵਾਲੇ ਨਾਲ ਫਿਰ ਮੈਂ ਇਹੀ ਕਹੂੰਗਾ, ਜਿਸਮ ਕੈਦੀ ਹੈ ਜੀ, ਘਰ ਮੇ ਰਹਿਤਾ ਹੈ, ਦਿਲ ਮੁਸਾਫਿਰ ਹੈ, ਸਫ਼ਰ ਮੇ ਰਹਿਤਾ ਹੈ। ਓਏ ਹੋਏ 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 ਹੋਏ, ਕਿਆ ਬਾਤ ਹੈ, ਕਿਆ ਬਾਤ ਹੈ। ਸੋ ਇਹ ਸਨ ਹੰਸ ਰਾਜ ਹੰਸ ਭਾਅ ਜੀ ਅੱਜ ਦੇ ਸਫ਼ਰ ਦੇ ਵਿੱਚ, ਹੁਣ ਤੱਕ ਦੀਆਂ ਜਿੰਨੀਆਂ ਜਰਨੀਆਂ ਆਈਆਂ, ਜਿੰਨੇ ਸਫ਼ਰ ਦੇ ਪੜਾਅ ਆਏ ਨੇ, ਜਿੰਨੇ ਵੀ ਆਪਣੇ ਸਫ਼ਰ ਦੇ ਸਾਥੀ ਬਣੇ ਨੇ, ਹੁਣ ਤੱਕ ਦੇ ਸਭ ਤੋਂ ਜਿਵੇਂ ਕਹਿ ਲਓ ਘੈਂਟ ਸਫ਼ਰ ਰਿਹਾ ਆਪਣਾ, ਵੈਸੇ ਸਾਰੇ ਸਫ਼ਰ ਵਧੀਆ ਸੀ ਪਰ ਜਿਹੜਾ ਅੱਜ ਦਾ ਸਫ਼ਰ ਸੀ ਉਹ ਸਭ ਤੋਂ ਹੱਟ ਕੇ ਸੀ, ਔਰ ਜਿਵੇਂ ਕਹਿ ਲਓ ਕਿ ਇੰਨਾ ਕੁਛ ਸਿੱਖਣ ਨੂੰ ਮਿਲਿਆ ਆਪਣੇ ਵੇਖਣ ਵਾਲੇ ਦਰਸ਼ਕਾਂ ਨੂੰ, ਨਵੇਂ ਆਪਣੇ ਕਲਾਕਾਰ ਵੀਰ ਭਰਾ ਨੇ ਉਹਨਾਂ ਨੂੰ ਵੀ ਇਸ ਪ੍ਰੋਗਰਾਮ ਦੇ ਜ਼ਰੀਏ ਬਹੁਤ ਸਾਰੇ ਜਿਵੇਂ ਕਹਿ ਲਓ ਟਿਪਸ ਜਿਹਨਾਂ ਨੂੰ ਆਪਾਂ ਕਹਿ ਦਈਏ, ਬਹੁਤ ਸਾਰੇ ਨਵੇਂ ਨਵੇਂ ਸੁਝਾਅ ਏ ਉਹ ਗਾਇਕੀ ਦੇ ਵਿੱਚ ਵੀ ਉਹਨਾਂ ਨੂੰ ਇਸ ਪ੍ਰੋਗਰਾਮ ਦੇ ਜ਼ਰੀਏ ਮਿਲੇ ਹੋਣਗੇ। ਸੋ ਅਸੀਂ ਉਮੀਦ ਕਰਦੇ ਹਾਂ ਜਿੱਦਾਂ ਭਾਅ ਜੀ ਹੁਣਾਂ ਕਿਹਾ ਕਿ ਆਪਣੇ ਮਾਂ ਪਿਓ ਦੀ, ਆਪਣੇ ਪੰਜਾਬ ਦੀ ਪੰਜਾਬੀਅਤ ਦੀ, ਆਪਣੇ ਪੰਜਾਬੀ ਸੱਭਿਆਚਾਰ ਦੀ, ਆਪਣੇ ਸਿੱਖ ਇਤਿਹਾਸ ਦੀ ਜਿਵੇਂ ਕਦਰ ਕਰੋ ਅਤੇ ਉਹਨੂੰ ਯਾਦ ਰੱਖੋ, ਔਰ ਜਿਹੜੇ ਆਪਣਾ ਅਮੀਰ ਵਿਰਸਾ ਹੈ ਉਹਨੂੰ ਦੁਨੀਆ ਭਰ ਦੇ ਵਿੱਚ ਹੋਰ ਅਮੀਰ ਕਰੋ। ਸੋ ਪ੍ਰੋਗਰਾਮ ਦਾ ਜਿਵੇਂ ਕਹਿ ਲਓ ਸਮਾਂ ਆਪਾਂ ਨੂੰ ਇਜਾਜ਼ਤ ਨਹੀਂ ਦਿੰਦਾ, ਨਹੀਂ ਤਾਂ ਆਪਾਂ ਹੋਰ ਵੀ ਗੱਲਾਂ ਬਾਤਾਂ ਕਰ ਸਕਦੇ ਸੀ, ਪਰ ਅਗਲੇ ਪ੍ਰੋਗਰਾਮ ਦੇ ਵਿੱਚ ਇੱਕ ਨਵੀਂ ਹਸਤੀ ਨੂੰ ਲੈ ਕੇ ਤੁਹਾਡੇ ਰੂਬਰੂ ਫਿਰ ਤੋਂ ਹੋਵਾਂਗੇ। ਪਰ ਤੁਸੀਂ ਇੱਕ ਕੰਮ ਜ਼ਰੂਰ ਕਰਦੇ ਰਹਿਣਾ, ਤੁਸੀਂ ਵੇਖਦੇ ਰਹਿਣਾ TV16 ਟੋਰਾਂਟੋ ਚੈਨਲ 'ਤੇ, ਵੇਖਦੇ ਰਹਿਣਾ ਆਪਣਾ ਫੇਵਰੇਟ ਪ੍ਰੋਗਰਾਮ ਸਫ਼ਰ, ਅਤੇ ਹੁਣ ਦਿਓ ਆ ਗਿਆ ਜਸਵਿੰਦਰ ਸਿੰਘ ਕਾਕੇ ਨੂੰ। ਸਤਿ ਸ਼੍ਰੀ ਅਕਾਲ।